हेलो जी, सत श्री अकाल सारिआं नूं। जिन्ने भी जाने इस टाइम मैनू सुन रहे ने, देख रहे ने, सारिआं नूं प्यार भरी सत श्री अकाल। की हाल चाल ने सारिआं दे? उम्मीद आ तुसीं सारे जाने ठीक होवोंगे और सारिआं ने जोड़ी देख ली होगी। ते जिन्हां ने नहीं देखी वो जरूर जरूर जाओ नज़दीकी सिनेमा घरां दे विच ते फिल्म देख के आओ जोड़ी। ते जिन्हां ने देख ली उन्हां दा बहुत बहुत धन्नवाद। थोड़े रिव्यूज़, थोड़े मैनशनस, थोड़े मैसेजिज़ साढ़े तक पहुँच रहे ने। बहुत वधिया लग रहा आ कि थोनू फिल्म इन्नी पसंद आ रही आ। तुसी अपने परिवारां दे नाल जाओ फिल्म देखण, फैमिली ओरेंटेड फिल्म आ। दिलजीत दुसांझ जी, मैं ठीक ठाक, तुसी लाइव आ जाओ, रिक्वेस्ट भेजो। सारिआं दा धन्नवाद जिन्ने भी जाने कमेंट कर रहे ने। नहीं, चलदा रहन दो, इसी ठीक आ। इस बार कोई नेटवर्क एरर भी नहीं हैगा, इस बार आपां पूरे नेटवर्क च बैठे हाँ। एक मिनट मैं रिक्वेस्ट एक्सेप्ट कर लाँ, इत्थे थोड़ा जिहा पंगा पै जांदा आ। ओके जोड़ीदार सर, क्या हाल है? वधिया, तुसी दसो किवें हो? मैंने सुना आप आज हिंदी गाना डब कर रहे थे, मैं कहा चलो हिंदी से शुरुआत करते हैं, फिर आप पाला पड़ गया है हिंदी से। हाँ, वेरी गुड। किदा होया? पता बहुत वधिया हो गया। कीता? अरे स्टूडियो ही हले भी हाँ स्टूडियो होया नहीं? हो गया। अच्छा हो गया, वेरी गुड। मैं और क्या, स्टूडियो की लाइट वधिया होती ना थोड़ा, नाले लाइट ना भी। ना, मैं हाँ क्या थोड़ा मेन काम कर लिए लाइव वाला। अच्छा ठीक है ठीक। गाना कैसे हुआ? बहुत वधिया एक्सेंट कैसे हिंदी दा? सुने हो, तुसे कहना कमाल करती। आया नहीं माड़ा मंदिर ते चक पट देनी है तू। वेरी गुड वेरी गुड वेरी गुड। सारी हिंदी थी कि बीच पंजाबी भी थी? बम्बे वाली पंजाबी सी। बॉम्बे वाली पंजाबी। ठीक है ठीक है। और जेड़ा हम तो तुम तो ठीक है, वेरी गुड। अमर भाई मैं उन्होंने भी किया फोन, वो कहते मैं भी आने लगा लाइव, वो कहते मेरे को कुछ क्वेश्चन ने थोड़ा दोनों पूछने लिए। मैं ठीक है, तो अंबर भाजी हूँ मतलब लगता उन्होंने भी रिक्वेस्ट जी एक्सैप्ट करो कि होनी है। तो फिर द ओनली परसन कैन मेक मी हैप्पी। हैप्पी हाँ जी, हैप्पी होवो तुम जाके देखो जोड़ी, तो हैप्पी हैप्पी भी है ते रोमांटिक रोमांटिक भी है। मॉडरेट हाँ जी, बहुत मॉडरेट है मैं तो, ते इमोशन भी है, ते जाके देखो एंजॉय करो। हाँ, देखें चेक करें क्या है। फिर तीजे वाला काम। नहीं टलदा तजीत तो साहब, नहीं नहीं मैं तो टलया पे पूरा। मैं तो जमी टलया पे। अंबर भाई नू अज बुलाना है, भाई नू मैं कहा सी, मैं कहा भाई जी लगी ने मतलब तो लाइव ते आ जाओ, भाई जी ना तेज तेज बोल देंदे हां जी आ गए। ओ निमृत आ गया भाई, आ गया भाई, आ गया भाई, आ गया कितने भाई? अंबर भाई आ गए, अंबर भाई आ गए। निमृत चूज तू आ मॉडरेट आ गया, मैं ओके करता। हाँ मैं भी ओके करता। गया हूं हाँ हो गया, मैं भी ओके करता। चक दे फटे ना। और तू दस लाइव तेरा है। अद्धा तो मनोरंजन है ही, मर जाता लाइव ही नहीं होता सर। तेरे यार ओके, क्या आज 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 होगी कामयाब। मैं होगी होगी? होगी होगी ओए होए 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 होए, मैंनू बहुत माणा तेरे ते, तू पूरी कामयाब कलाकार है। आ बल्ले हाँ, भाई, देख सत श्री अकाल जी। सत श्री अकाल भाजी।
ਜੋੜੀ ਦੇ ਕਰੋ ਕਰਤਾ ਯਾਰ। ਸਤਿ ਸ਼੍ਰੀ ਆ ਅਕਾਲ ਸਰ। ਸਤਿ ਸ਼੍ਰੀ ਅਕਾਲ ਭਾਜੀ, ਮੈਂ ਬਿਲਬੋਰਡ ਵਾਲੇ ਬੈਠੇ ਨੇ ਆ ਬਿਲਕੁਲ ਵਾਲੇ ਕਲਾਕਾਰ, ਕਿਆ ਬਾਤ ਹੈ ਕਿਆ ਬਾਤ। ਮੈਂ ਤੇਜ਼ ਨਹੀਂ ਬੋਲਣਾ ਅੱਜ, ਹੌਲੀ ਹੌਲੀ ਬੋਲਣਾ। ਮੈਂ ਕਿਹਾ ਅੰਬਰ ਬੈਠਣਾ ਅਗਰ ਚਲੇ। ਹੈਪੀ ਬਾਈ ਬਹੁਤ ਵੱਡੀ ਵਧੀਆ ਰਿਲੀਜ਼ ਲਾ ਦਿੰਦਾ ਭਾਈ, ਹੈਪੀ ਰਾਏ ਗੁੱਡੀ ਵੀਰ। ਮੈਂ ਨਾ ਭਾਜੀ ਮੇਕਿੰਗ ਵੇਖਦਾ ਸੀਗਾ ਤੇ ਕਿਸੇ ਮੈਂ ਉਹਦੇ ਵਿੱਚ ਨਾ ਮਾਈਕ ਤੇ ਦੱਸ ਰਿਹਾ, ਮੈਨੂੰ ਨੀ ਪਤਾ ਲੱਗਦਾ ਪਿਆ ਮੈਂ ਕੀ ਕਹਿ ਰਿਹਾ। ਹੈਪੀ ਬਾਈ ਬਹੁਤ ਵਧੀਆ ਰਿਲੀਜ਼ ਲਾ ਦਿੰਦੇ ਭਾਜੀ। ਆਹਾ ਜਰ ਕਿਹੜੇ ਬੈਠੇ ਬੈਠੇ ਜਰ ਚੱਲ ਭਾਈ। ਥੈਂਕ ਯੂ ਬਹੁਤ ਬਹੁਤ ਸਾਡੇ ਵੱਲੋਂ ਤੁਹਾਡਾ, ਤੁਸੀਂ ਇੰਨੀ ਮਿਹਨਤ ਕੀਤੀ, ਤੁਹਾਡੀ ਮਿਹਨਤ ਦੇ ਨਾਲ ਅਸੀਂ ਵੀ ਵਧੀਆ ਲੱਗੇ ਲੋਕਾਂ ਨੂੰ ਸਾਰਿਆਂ ਨੂੰ ਭਾਜੀ। ਤੇ ਤੁਸੀਂ ਬਹੁਤ ਹਾਰਡ ਵਰਕ ਕੀਤਾ, ਕਾਫੀ ਦੇਰ ਤੋਂ ਤੁਹਾਡੇ ਕੋਲੇ ਸਬਜੈਕਟ ਸੀ ਤੇ ਅੱਜ ਸਵੇਰੇ ਮੇਰੀ ਇੱਕ ਪ੍ਰੋਡਿਊਸਰ ਸਾਹਿਬ ਮੈਨੇ, ਉਹਨਾਂ ਦਾ ਨਾਮ ਵੀ ਨਹੀਂ ਮੈਂ ਲਊਂਗਾ, ਪਰ ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਯਾਰ ਅੰਬਰ ਦੀਆਂ ਫੇਵਰੇਟ ਫਿਲਮਾਂ ਚੋਂ ਮੇਰੀ ਇਹ ਫੇਵਰੇਟ ਫਿਲਮ ਹੋ ਗਈ। ਮੈਂ ਕਿਹਾ ਚਲੋ ਸ਼ੁਕਰ। ਥੈਂਕ ਯੂ ਭਾਈ, ਮੈਂ ਹਰ ਵਾਰ, ਵੈਸੇ ਮੈਂ ਬਹੁਤ ਵਾਰ ਇਹ ਦੱਸ ਚੁੱਕਾ ਕਿ ਇਹ ਪੋਸੀਬਲ ਉਦੋਂ ਹੋਇਆ ਜਦੋਂ ਤੁਸੀਂ ਕਿਹਾ ਵੀ ਇਹ ਫਿਲਮ ਤੁਸੀਂ ਤੁਹਾਨੂੰ ਵਧੀਆ ਲੱਗੀ ਸਕ੍ਰਿਪਟ ਜਦੋਂ। ਨਹੀਂ ਵਧੀਆ ਸੀ ਭਾਜੀ, ਇਹਦਾ ਇਹਨੂੰ ਇਹਨੂੰ ਕੋਈ ਵੀ ਕਰਦਾ ਵਧੀਆ ਹੀ ਹੋਣਾ ਸੀ, ਇਹਦਾ ਸ਼ੁਕਰ ਹੋਇਆ ਨਹੀਂ ਨਹੀਂ ਭਾਜੀ ਇਹ ਐਕਚੁਅਲੀ ਨਾ ਜੁੜ ਗਏ ਵਿੱਚ। ਨਹੀਂ ਨਹੀਂ ਇਹ ਵੇਖੋ ਬਣ ਤਾਂ ਜਾਂਦੀਆਂ ਨੇ, ਬਟ ਕਈ ਵਾਰੀ ਇੰਨੀ ਜੋ ਜੋ ਤਾਰੀਫ ਹੈ ਨਾ ਉਹਦਾ ਰੀਜ਼ਨ ਇਹ ਹੈ ਵੀ ਹਰ ਚੀਜ਼ ਬੜੀ ਪਰਫੈਕਟ ਜੁੜੀ ਫਿਲਮ 'ਚ, ਜੋ ਜੋ ਜੋੜੀ ਹੋ ਸਕਦੀ ਸੀ ਉਹੀ ਜੋੜੀ ਆ। ਤੇ ਮੈਂ ਵੈਸੇ ਸੋਚਦਾ ਸਾਂ ਨਿਮਰਤ ਨਿਮਰਤ ਨੇ ਬਹੁਤ ਬਹੁਤ ਖੂਬ ਕੰਮ ਕੀਤਾ ਜੀ। ਮੈਂ ਵੈਸੇ ਗੱਲ ਕਰਦਾ, ਮੈਂ ਨਿਮਰਤ ਦੀ ਤਾਰੀਫ ਕਰਨ ਲੱਗਾ। ਹਾਂਜੀ ਹਾਂਜੀ ਪਲੀਜ਼। ਸੋ ਮੈਂ ਕਹਿੰਦਾ ਵੀ ਪੰਜਾਬੀ ਸਿਨੇਮੇ ਨੂੰ ਇੱਕ ਹੀਰੋਇਨ ਹੀਰੋਇਨਾਂ ਦਾ ਇੱਕ ਟ੍ਰੈਂਡ ਹੁੰਦਾ, ਹੀਰੋਇਨਾਂ ਅਕਸਰ ਬੰਬਿਓਂ ਆਉਂਦੀਆਂ ਨੇ। ਓਏ ਹੋਏ ਹੋਏ, ਸਹੀ ਗੱਲ ਸਹੀ ਗੱਲ ਸਰ। ਪਰ ਪੰਜਾਬ ਦੀ ਲੁੱਕ, ਪੰਜਾਬ ਦੀ ਇਨੋਸੈਂਸ, ਪੰਜਾਬ ਦਾ ਫੇਸ ਉਹ ਨਿਮਰਤ ਹੈ। ਨਿਮਰਤ ਹੈ ਹਾਂਜੀ 100%, ਕੋਈ ਦੋ ਰਾਏ ਨਹੀਂ, ਕੋਈ ਦੋ ਰਾਏ, ਕੋਈ ਦੋ ਰਾਏ, ਸੱਚੀ ਗੱਲ ਕਹੀ ਤੁਸੀਂ ਭਾਈ। ਸੋ ਮੈਂ ਵੈਸੇ ਉਹ ਕੁਝ ਨਾਰਾਜ਼ ਹੋ ਜਾਣਗੇ ਵੈਸੇ ਕੁੜੀਆਂ। ਨਹੀਂ ਪਰ ਮੈਂ ਦੇਖ ਰਿਹਾ ਭਾਈ, ਮਤਲਬ ਹੁਣ ਮੈਨੂੰ ਟੈਗ ਵੀ ਹੁੰਦੇ ਜਿਹੜੀਆਂ ਵੀਡੀਓਜ਼, ਉਹ ਕੁੜੀਆਂ ਦੀ ਜਿਹੜੀ ਲੁੱਕ ਆ ਉਹ ਬਿਲਕੁਲ ਨਿਮਰਤ ਵਰਗੀ ਆ ਸਾਰੀਆਂ ਦੀ, ਤੇ ਲੋਕ ਫੋਲੋ ਕਰਦੇ ਬਹੁਤ। ਨਿਮਰਤ ਜੀ ਤੁਸੀਂ ਵੀ ਬਹੁਤ ਬਹੁਤ ਧੰਨਵਾਦ ਸਰ, ਤਾਰੀਫ ਕਰੋ, ਤੁਸੀਂ ਤਾਰੀਫ ਕੀਤੀ, ਹੁਣ ਮੈਂ ਤੁਹਾਡੇ ਦੋਨਾਂ ਦੀ ਤਾਰੀਫ ਕਰਦੀ ਆ। ਨਾ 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 ਨਾ, ਮੈਂ ਬੋਰ ਹੋ ਜਾਣਾ, ਰਹਿਣ ਦੇ ਬੋਰ ਹੋ ਜਾਣਾ। ਬਸ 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 ਆਓ, ਕੋਈ ਚੂਲੀਆਂ ਚਾਲੀਆਂ ਕਰੋ, ਫਿਰ ਵਿਊ ਵੱਧਦੇ ਹੁੰਦੇ। ਏਦਾਂ ਨਹੀਂ, ਇਹ ਤਾਰੀਫ ਵਾਲਾ ਲਾਈਵ ਆ ਸਰ। ਨਹੀਂ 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 ਬਸ ਛੱਡੋ ਛੱਡੋ, ਗੱਲ ਖਤਮ ਕਰੋ। ਮੈਂ ਵੈਸੇ ਕਹਿੰਦਾ ਸੀ ਭਾਈ ਜਿੰਨੀ ਜਿੰਨੀ ਫਿਲਮ ਦੀ ਤਾਰੀਫ ਹੈ ਨਾ, ਸੋ ਇਹ ਜੇ ਨਾ ਹੁੰਦੀ ਤੇ ਬੜਾ ਵੱਡਾ ਹੋਣਾ ਸੀ, ਕਿਉਂਕਿ ਫਿਲਮ ਦੇ ਸਾਰੇ ਤੁਸੀਂ ਵੱਡੇ ਲੋਕ ਜੁੜੇ ਸਾਂ ਤੇ ਇੰਨਾ ਕੁ ਬਣਦਾ ਸੀਗਾ ਜੇ ਕਿਤੇ। ਥੈਂਕ ਯੂ ਭਾਈ, ਥੈਂਕ ਯੂ, ਤੁਹਾਡੀ ਮਿਹਨਤ ਆ ਭਾਈ, ਸਾਰਿਆਂ ਨੂੰ ਪਤਾ ਤੁਹਾਡੀ ਮਿਹਨਤ ਆ। ਨਹੀਂ ਨਹੀਂ ਭਾਈ, ਸਾਰਿਆਂ ਨੇ ਇੱਥੇ ਵੀ ਸਾਰਿਆਂ ਨੇ ਪੁੱਛਿਆ ਮੈਨੂੰ ਜੋੜੀ ਬਾਰੇ, ਕਿੱਥੇ ਕਿੱਥੇ ਆਈ ਤੂੰ, ਮਤਲਬ ਜਿੱਥੇ ਵੀ ਗਈ ਆ ਅੱਜ। ਇਹ ਤਾਂ ਕਹਿ ਕੇ ਫਸ ਜਾਂਦੀ ਆ, ਕਿੱਥੇ ਪੁੱਛਿਆ ਤੈਨੂੰ, ਕਿੱਥੇ ਆਈ ਮੈਨੂੰ ਦੱਸ। ਪਰ ਜਿੱਥੇ ਜਿੱਥੇ ਵੀ ਗਈ ਆ, ਮੈਂ ਨਾ ਵੈਸੇ ਪੁੱਛਣਾ ਚਾਹੁੰਦਾ ਸੀਗਾ ਫਿਲਮ ਦੇ ਲੈ ਕੇ ਕੁਝ ਸਵਾਲ ਸੀ। ਹਾਂਜੀ ਭਾਈ ਪਲੀਜ਼। ਮੈਂ ਵੈਸੇ ਸੋਚਦਾ ਕਿ ਫਿਲਮ ਦੇ ਵਿੱਚ ਇੱਕ ਜਗ੍ਹਾ ਕੁਝ ਸਿਤਾਰੇ ਦੀ ਚੜਾਈ ਤੋਂ ਬਾਅਦ ਕੁਝ ਕਰੈਕਟ ਕੁਝ ਸਿੰਗਰ ਜਿਹੜੇ ਆ ਉਹ ਪ੍ਰੋਫੈਸ਼ਨ ਬਦਲਦੇ ਨੇ, ਹਾਂਜੀ ਉਹ ਕਿਹੜਾ ਚੂਜ਼ ਕਰਦੇ ਨੇ? ਪ੍ਰੋਫੈਸ਼ਨ ਬਦਲ ਦਿੰਦੇ ਨੇ ਥੋੜਾ ਜਿਹਾ ਚੱਲ ਕੇ, ਨਿਮੋ ਸ਼ੁਰੂ ਹੋ ਜਾ, ਮੈਂ ਸੋਚਦਾ ਜਦ ਤੱਕ 5-7 ਗੈਸ ਸੈੱਟ ਆ ਦੇ ਕਿ ਹੁਣ ਇਹ ਕੱਚੇ ਪੈ ਜਾਣਾ, ਹੁਣ ਸਾਰੇ ਕੱਚੇ ਲੱਗਣਾ ਪੈਣਾ ਸੀ ਖਾਣੇ। ਇਹ ਜਗ੍ਹਾ ਇੰਟਰਵਲ ਤੋਂ ਪਹਿਲਾਂ ਇੱਕ ਆਉਂਦਾ ਹੈ, ਹਲਕੀ ਜੀ ਲੋਕੀ ਹੈ ਬਸ। ਉਹ ਭਾਜੀ ਸ਼ੂਟ ਕਰ, ਤੁਸੀਂ ਮਤਲਬ ਉਹਨੂੰ ਸ਼ੂਟ ਕੀਤਾ ਜਾਂ ਸਿਰਫ ਡਾਇਲੌਗ 'ਚ ਆਇਆ? ਉਹ ਨਹੀਂ, ਉਹ ਗਾਣੇ ਦੇ ਵਿੱਚ ਹੈ, ਮੋਂਟਾਜ 'ਚ ਹੈ, ਮਤਲਬ ਐਕਸ਼ਨ ਆ, ਉਹ ਡਾਇਲੌਗ ਨਹੀਂ ਹੈਗਾ, ਇਕੱਲਾ ਡਾਇਲੌਗ ਨਹੀਂ ਹੈ। ਬਾਕੀ ਕਲਾਕਾਰ ਕੁਛ ਹੋਰ ਕਰ ਲੱਗ ਪੈਂਦੇ ਨੇ, ਉਹ ਇੱਕ ਸ਼ਾਟ ਹੀ ਆ ਬਸ ਭਾਜੀ। ਖੇਤੀਬਾੜੀ ਨਾ, ਕਿੱਥੇ ਵੀ ਫਿਲਮ 'ਚ ਖੇਤੀਬਾੜੀ, ਇੰਟਰਵਲ ਤੋਂ ਪਹਿਲਾਂ ਇੱਕ ਗਾਣਾ, ਹਾਂਜੀ ਉਸ ਤੋਂ ਬਾਅਦ ਉਹ
ਚਲੋ ਦੂਜਾ ਐਕਸ਼ਨ ਸ਼ੁਰੂ ਹੋ ਜਾਂਦਾ ਗੋਲੀਆਂ ਦਾ, ਹਾਂਜੀ ਉਦੋਂ ਪਹਿਲਾਂ ਹੈ ਭਾਈ ਆਟੇ ਦੀ ਚੱਕੀ, ਆਟੇ ਦੀ ਚੱਕੀ, ਉਹ ਆਟੇ ਦੀ ਚੱਕੀ ਤੇ ਬੈਠੇ ਹੁੰਦੇ ਨਾ। ਯੈਸ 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 ਹਾਂਜੀ ਹਾਂਜੀ। ਇਹ ਹੁਣ ਦੇਖੋ ਅਸੀਂ ਫੇਲ ਹੋ ਗਏ ਭਾਈ ਇੱਥੇ, ਇਸੇ ਕਰਕੇ ਫੇਲ ਹੋ ਗਿਆ ਕਿਉਂਕਿ ਸਾਨੂੰ ਪਤਾ। ਨਹੀਂ ਨਹੀਂ ਉਹ ਮੈਨੂੰ ਵੀ ਬਹੁਤ ਘੱਟ ਧਿਆਨ ਆਇਆ, ਮੈਨੂੰ ਵੀ ਲੱਗਾ ਕਿ ਹਾਂ ਕੋਈ ਏਡਾ ਸਵਾਲ ਨਹੀਂ ਸੀ, ਪਰ ਹਾਂ ਨਹੀਂ ਠੀਕ ਹੈ ਭਾਈ। ਇੱਕ ਜਿਹੜੇ ਜਿਹੜੇ ਨਿਮਰਤ ਤੁਹਾਡੇ ਲਈ ਸਵਾਲ ਹੈ ਕਿ ਜਿਹੜੇ ਭਾਜੀ ਨਾਲ ਕਿਰਦਾਰ ਕੀਤਾ ਮੰਡ ਸਾਹਿਬ ਨੇ, ਉਹਨਾਂ ਦਾ ਨਾਮ ਕੀ ਹੈ? ਮੈਂ ਤਾਂ ਨਾ ਦੱਸਾਂ ਫਿਲਮ ਚ ਮੈਂ ਗਵਾਚ ਹੀ ਨਹੀਂ ਗਈ। ਨਹੀਂ ਨਹੀਂ ਸੌ ਲੱਗੇ, ਮੈਂ ਨਾ ਪੌਪਕੌਰਨ ਵੀ ਮੰਗਾਏ ਸੀਗੇ ਤੇ ਮੈਂ ਨਾ ਖਾਣ ਲੱਗੀ, ਉਹ ਵੀ ਨੀ ਖਾਧੇ ਗਏ। ਮੈਂ ਇੰਨੀ ਅਟੈਚ ਹੋ ਗਈ ਫਿਲਮ ਦੇ ਨਾਲ, ਇਹ ਨੀ ਕਿ ਆਪਣੀ ਫਿਲਮ ਆ ਮੈਂ ਤਾਂ ਤਾਰੀਫ ਕਰ ਰਹੀ ਹਾਂ, ਸੱਚੀ ਚ ਕਹਿ ਰਹੀ ਹਾਂ, ਫਿਰ ਕੁਛ ਯਾਦ ਹੀ ਨੀ ਰਿਹਾ, ਬਸ ਮੈਂ ਖੋ ਹੀ ਗਈ। ਧਿਆਨ ਹੈ ਵੀ ਉਹ ਉਸ ਦਿਨ ਤੁਸੀਂ ਵੇਖ ਕੇ ਰਾਤ ਨੂੰ 1 ਵਜੇ ਤੁਹਾਡੀ ਕਾਲ ਸੀ, ਮੈਂ ਉਸ ਤਾਂ ਸਾ ਮੈਨੂੰ ਲੱਗਾ ਕਿ ਬੰਦਾ ਐਕਸਾਈਟਿਡ ਬੰਦਾ ਹੁੰਦਾ ਤੇ ਇਮੀਡੀਏਟਲੀ ਬੰਦਾ ਚਾਹੁੰਦਾ ਹੁੰਦਾ ਕਿ ਮੈਂ ਹਾਂਜੀ ਸਿੰਪਲ ਸਵਾਲ ਹੈ ਜੀ, ਫਿਲਮ ਇੰਡੀਆ ਚ ਕਿਸ ਡੇਟ ਨੂੰ ਰਿਲੀਜ਼ ਹੋਈ? ਪੰਜ ਨੂੰ ਕਦੋਂ ਹੋਈ? ਛੇ ਪੰਜ ਨੂੰ ਸਾਡੀ ਕਦੋਂ ਲੱਗੀ? ਅੱਛਾ ਪੰਜ ਰਾਤ ਦਾ ਸ਼ੋਅ ਲੱਗ ਗਿਆ ਸੀ, ਪੰਜ ਰਾਤ, ਹਾਂ ਦਿਨ ਨਹੀਂ ਕਹਿ ਸਕਦੇ ਕਿਉਂਕਿ ਪੰਜ ਰਾਤ ਨੂੰ 8 ਵਜੇ ਖੁੱਲੀ ਆਪਣੀ ਤੇ ਰਾਤ ਦੇ 11 ਵਜੇ ਤੱਕ ਆਪਣਾ ਪਹਿਲਾ ਦਿਨ 60 ਲੱਖ ਸੀ ਭਾਜੀ। ਅੱਛਾ ਠੀਕ ਹੈ ਠੀਕ ਹੈ, ਪੰਜ ਰਾਤ ਨੂੰ ਹੋਈ ਰਿਲੀਜ਼, ਠੀਕ ਹੈ ਠੀਕ ਹੈ ਜੀ, ਹਾਂਜੀ ਠੀਕ ਹੈ। ਸਵਾਲ ਤੇ ਬਣਦਾ ਸੀਗਾ ਕਿੰਨੇ ਬਣਦਾ ਹੀ ਬਣਦਾ ਹੀ ਭਾਈ ਬਣਦਾ ਹੀ ਬਣਦਾ ਹੀ ਨਿਮਰਤ ਪੁੱਛ ਲਾ, ਕੋਈ ਬੇਇੱਜ਼ਤੀ ਬਾ ਹੋ ਰਹੀ ਹੈ, ਤੂੰ ਕੁਛ ਤਾਂ ਪੁੱਛ ਭਾਈ, ਪੁੱਛ ਲਾ ਕੋਈ, ਉਹੀ ਪੁੱਛ ਲਾ ਗੱਲ ਜਿਹੜੀ ਨਾ ਪਤਾ ਹੋਵੇ ਭਾਈ। ਚਲੋ ਚਲੋ, ਉਹ ਆਪਣਾ ਨਾਰਥ ਅਮਰੀਕਾ ਦਾ ਵੀਕਐਂਡ ਕਿੰਨਾ ਸੀਗਾ? ਵਾਵਾ ਹੀ ਸੀ ਕਹਤਾ ਭਾਈ, ਬਹੁਤ ਸੀ, ਮੈਨੂੰ ਇੰਨਾ ਦਾ ਪਤਾ ਵੀ ਬਹੁਤ ਹੋ ਗਿਆ, ਪਰ ਕਿਉਂਕਿ ਉਹ ਪੈਸੇ ਮੈਨੂੰ ਆਉਣੇ ਨਹੀਂ ਸੀ ਇਸ ਕਰਕੇ ਮੈਂ ਧਿਆਨ ਜਾਰੀ ਲਾ। ਜੇ ਤਾਂ ਪੈਸੇ ਆਉਣੇ ਹੁੰਦੇ ਫਿਰ ਪਤਾ ਹੁੰਦਾ, ਫਿਰ ਤਾਂ ਹਾਂ ਫਿਰ ਤਾਂ ਨਿਮਰਤ ਦੇ ਹਿਸਾਬ ਲਾ ਲੈਣਾ ਸੀ ਭਾਈ। ਚਲੋ ਕੋਈ ਨਹੀਂ, ਪਹਿਲ ਫਿਲਮ ਚ ਪਹਿਲਾ ਗਾਣਾ ਕਿਹੜਾ ਹੁੰਦਾ? ਫਿਲਮ ਚ ਪਹਿਲਾ ਗਾਣਾ ਮੈਂ ਦੱਸਦਾ, ਫਿਲਮ ਚ ਪਹਿਲਾ ਗਾਣਾ ਹੁੰਦਾ ਮੈਂ ਦੱਸਦਾ ਨਿਮਰਤ, ਅਮਰਿੰਦਰ ਗਿੱਲ ਜੀ ਵਾਲਾ? ਨਹੀਂ ਓਏ ਨਹੀਂ, ਉਦੋਂ ਪਹਿਲਾਂ ਆਉਂਦਾ, ਉਦੋਂ ਪਹਿਲਾਂ ਆਉਂਦਾ, ਉਦੋਂ ਪਹਿਲਾਂ ਗਾਣਾ ਦਾ ਗੱਲ ਚੋਂਦੀ ਚੋਂਦੀ ਗੱਲ ਕਰ ਸਵਾਲ ਮੈਨੂੰ ਤਾਂ ਕਿੱਥੇ ਆਉਣਾ, ਤੁਹਾਡੇ ਤੁਹਾਡੀ ਤੁਹਾਡੀ ਹੇਅਰ ਡਰੈਸਰ ਦਾ ਨਾਮ ਕੀ ਸੀ? ਗੀਤਾ, ਪਤਾ ਹੋਣਾ ਇਹ, ਪੱਕਾ ਪਤਾ ਹੋਣਾ ਮੇਰੇ ਜਿਹੜਾ ਕਿਸੇ ਨੂੰ ਨੀ ਪਤਾ, ਜਿਹੜੇ ਆਪਾਂ ਮੇਰੀ ਪਹਿਲਾਂ ਭੈਣ ਬਣੀ ਸੀ ਜਿਹੜੀ ਸ਼ੂਟ ਕੀਤੀ ਉਹਦਾ ਨਾਂ ਕੀ ਸੀ ਭਾਈ? ਮੈਨੂੰ ਪਤਾ, ਤੂੰ ਨਾ ਦੱਸੀ, ਤੂੰ ਨਾ ਦੱਸੀ, ਜਿਹੜੀ ਸਭ ਤੋਂ ਪਹਿਲੀ ਸੀ ਉਹ ਨੀ ਪਤਾ, ਪਤਾ ਹੀ ਹੋਣਾ ਕਿ ਤੂੰ ਪਹਿਲਾਂ ਵੀ ਸੀ ਇੱਕ, ਤਿੰਨ ਸੀ, ਪਹਿਲੇ ਦਿਨ ਇੱਕ ਭੈਣ ਸੀ, ਬਾਹਰ ਸ਼ੂਟ ਹੋਇਆ ਸੀ, ਉਹ ਰੱਖਿਆ ਨੀ ਸਿੱਧਾ ਕੱਟ ਕਰਕੇ ਬੱਸ ਵਾਲਾ ਲਿਆ, ਹੈਨਾ? ਨੋ, ਬੱਸ ਵਾਲਾ ਸ਼ੂਟ ਤਾਂ ਲਿਆ ਸੀ, ਹਾਂਜੀ ਉਹ ਪਹਿਲਾਂ ਕਿਸੇ ਹੋਰ ਭੈਣ ਦੀ ਚੜ੍ਹਦੀ ਹੈ, ਦੂਜੀ ਭੈਣ ਹੈ ਨਾ, ਹਾਂ ਉਹ ਬੱਸ ਵਿੱਚ ਭੈਣ ਚੜ੍ਹਦੀ ਹੈ ਨਾ, ਹਾਂ ਮੈਂ BTS ਦੇਖਿਆ ਸੀ। ਅੱਛਾ BTS ਦੇਖਿਆ, ਮੈਂ ਕਿਹਾ ਆਹ ਕੌਣ ਆ, ਫਿਰ ਮੈਨੂੰ ਪਤਾ ਲੱਗਾ। ਅੱਛਾ ਨਾਂ ਦੱਸਿਆ? ਨਾ ਨਾ, ਕੀ ਸੀ ਉਹਦਾ ਪਹਿਲੀ ਭੈਣ ਦਾ? ਨਹੀਂ ਪਤਾ ਮੈਨੂੰ, ਨਹੀਂ ਪਤਾ ਭਾਈ, ਸੈਕਿੰਡ ਦਾ ਪਤਾ ਮੈਨੂੰ, ਪਰ ਉਹ ਭਾਈ ਤੁਸੀਂ ਕਿਉਂ ਰਿਪਲੇਸ ਕਰਤੇ ਭਾਈ? ਉਹ ਪਤਾ ਨਹੀਂ, ਮੈਂ ਤੇ ਆਪ ਧਿਆਨ ਨਹੀਂ ਮੇਰੀ। ਇਹ ਨਹੀਂ ਪਤਾ ਨਾ ਫਿਲਮ ਚ ਕੁੱਲ ਕਿੰਨੇ ਕਰੈਕਟਰ ਰਿਪਲੇਸ ਹੋਇਆ ਸ਼ੂਟ ਤੋਂ ਬਾਅਦ? ਦੋ ਤਾਂ ਮੈਨੂੰ ਪਤਾ ਭਾਈ, ਨਹੀਂ ਤਿੰਨ ਪਤਾ ਭਾਈ, ਮੈਨੂੰ ਤਾਂ
ਆਪਣਾ ਵੀ ਡਰ ਰਿਹਾ ਸੀ ਪਹਿਲੇ 4 ਦਿਨ ਵੇ ਚਲਾ ਮੈਂ ਹੀ ਨਾ ਰਿਪਲੇਸ ਹੋ ਜਾ ਮੈਂ ਕਹ ਪਤਾ ਲੱਗੇ ਮੈਂ ਹੀ ਨਾ ਰਿਪਲੇਸ ਹੋ ਜਾ ਨਹੀਂ ਨਹੀਂ ਜਿਹੜੇ ਤਾਂ ਮੈਡਮ ਨੇ ਸਿੰਗਰ ਹੈ ਭਾਜੀ ਨੀਲਮ ਦਾ ਰੋਲ ਕੀਤਾ ਹੈ ਉਹ ਵੀ ਰਿਪਲੇਸ ਹੋਏ ਆ ਹਾਂਜੀ ਫਾਦਰ ਹਾਂਜੀ ਉਹ ਵੀ ਰਿਪਲੇਸ ਹੋਏ ਉਹਨਾਂ ਦਾ ਮੈਨੂੰ ਪਤਾ ਫਾਦਰ ਦਾ ਮੈਨੂੰ ਪਤਾ ਫਾਦਰ ਰਿਪਲੇਸ ਹੋਏ ਉਹ ਸਿੰਗਰ ਵੀ ਨੀਲਮ ਜੀ ਪਹਿਲਾਂ ਵੀ ਹੋਰ ਸਨ ਅੱਛਾ ਜੀ ਫਾਦਰ ਰਿਪਲੇਸ ਹੋਏ ਅੱਛਾ ਜੀ ਸਿਸਟਰ ਰਿਪਲੇਸ ਹੋਈ ਦੋਸਤ ਹਾਂ ਇੱਕ ਹੋਰ ਬੜਾ ਪਿਆਰਾ ਪਿਆਰਾ ਕਿੱਸਾ ਮੈਂ ਜਦੋਂ ਪਹਿਲੇ ਦਿਨ ਸ਼ੂਟ ਤੇ ਗਿਆ ਨਾ ਤੇ ਮੈਨੂੰ 4-5 ਦਿਨ ਪਹਿਲਾਂ ਡਾਇਲੋਗ ਮਿਲ ਗਿਆ ਸੀ ਸੀਨ ਮਿਲ ਗਿਆ ਸੀ ਬੇਸਿਕਲੀ ਤੇ ਮੇਰੀ ਆਦਤ ਮੈਂ ਪੜ੍ਹ ਲੈਣਾ ਇੱਕ ਵਾਰੀ ਸੀਨ ਤਾਂ ਜ਼ਰੂਰ ਵੀ ਕੱਲ ਨੂੰ ਕੀ ਕਰਨਾ ਨਾ ਤੇ ਮੈਂ ਡਾਇਲੋਗ ਡੂਲੋਗ ਯਾਦ ਕਰ ਲੈਣ ਤਾਂ ਕਿ ਉੱਥੇ ਜਾ ਕੇ ਬੰਦਾ ਉਹਨੂੰ ਕੀ ਹੁੰਦਾ ਅੰਗਰੇਜ਼ੀ ਚ ਉਹ ਕਰ ਲਵੇ ਜਿਹੜਾ ਹੋਰ ਕਰਦੇ ਹੁੰਦੇ ਆ ਕੀ ਹੁੰਦਾ ਉਹ ਨਹੀਂ ਉਹ ਜਿਹੜੀ ਇੰਪਰੋਂਟ ਕੀ ਹੁੰਦਾ ਉਹ ਇੰਪਰੋਵਾਈਜ਼ੇਸ਼ਨ ਹੁੰਦੀ ਆ ਉਹ ਕਰ ਲਵੇ ਹਨਾ ਤਾਂ ਮੈਂ ਡਾਇਲੋਗ ਯਾਦ ਕਰ ਲਿਆ ਸੀਨ ਪੜ੍ਹ ਲਿਆ ਸਾਰਾ ਕੁਛ ਓਕੇ ਹੋ ਗਿਆ ਬੜੀ ਤਿਆਰੀ ਚ ਮੈਂ ਪਹੁੰਚ ਗਿਆ ਸ਼ੂਟ ਤੇ ਅੰਬਰ ਭਾਜੀ ਆਏ ਵੈਂਟਿਸ਼ ਤੇ ਭਾਈ ਕਹਿੰਦੇ ਆਪਾਂ ਬਹੁਤ ਵਧੀਆ ਕਰਨਾ ਮੈਂ ਕਿਹਾ ਹਾਂ ਬਹੁਤ ਵਧੀਆ ਕਰਨਾ ਮੈਂ ਪਹਿਲੀ ਵਾਰ ਭਾਈ ਨਾਲ ਕੰਮ ਕਰ ਰਹੇ ਬਹੁਤ ਛੇੜੋ ਮੈਨੂੰ ਅੱਛਾ ਭਾਜੀ ਕਹਿੰਦੇ ਆਪਾਂ ਜਿਹੜਾ ਸੀਨ ਹੈ ਨਾ ਉਹ ਨੀ ਕਰ ਰਹੇ ਆਪਾਂ ਸੀਨ ਕੋਈ ਹੋਰ ਕਰ ਰਹੇ ਉਹ ਮੈਂ ਕਿਹਾ ਤੁਹਾਡਾ ਭਲਾ ਹੋ ਜਾਵੇ ਫਸਟ ਡੇ ਤੇ ਮੁੜ ਕੇ ਉਸ ਤੋਂ ਬਾਅਦ ਫਿਰ ਮੈਂ ਪੜ੍ਹਨਾ ਬੰਦ ਕਰ ਦਿੱਤਾ ਪਹਿਲੇ ਦਿਨ ਹੀ ਮੈਂ ਪੜ੍ਹ ਕੇ ਆਇਆ ਬਸ ਸੈੱਟ ਤੇ ਮੁੜ ਕੇ ਨੀ ਮੈਂ ਪੜ੍ਹ ਕੇ ਗਿਆ ਮੈਂ ਕਿਹਾ ਭਾਈ ਦੇ ਭਾਈ ਦਾ ਸਟਾਈਲ ਆਇਆ ਫਿਰ ਇੱਕ ਗੱਲ ਮੈਨੂੰ ਹੋਰ ਅਮਰਿੰਦਰ ਭਾਈ ਨੇ ਕਹੀ ਸੀ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਹਾਂਜੀ ਉਹ ਸ਼ਾਇਦ ਤੁਹਾਨੂੰ ਭਾਈ ਨਾ ਪਤਾ ਭਾਈ ਮੈਨੂੰ ਕਹਿੰਦੇ ਕਹਿੰਦੇ ਅੰਬਰ ਜੋ ਕਹੂਗਾ ਨਾ ਯਾਦ ਕਰੀ ਚੱਲੀ ਉਹਨੂੰ ਆਪ ਨੂੰ ਭੁੱਲ ਜਾਣੀ ਹੈ ਗੱਲ ਤੇ ਜਿਹੜੀ ਤੈਨੂੰ ਗੱਲ ਵਧੀਆ ਵਧੀਆ ਲੱਗਦੀ ਆ ਉਹਨੂੰ ਕਹਿਣੀ ਆ ਵਾਰ ਵਾਰ ਕਿ ਆਪ ਹੀ ਕਰ ਲਓ ਆਪ ਹੀ ਕਰ ਲਓ ਇਹ ਗੱਲ ਤਾਂ ਆ ਕਿਉਂਕਿ ਇਹ ਗੱਲ ਤਾਂ ਆ ਜਿੱਦਾਂ ਮੈਂ ਭਾਈ ਨਾਲ ਕੰਮ ਕੀਤਾ ਆਪਾਂ ਤਾਂ ਮੈਂ ਆਪਾਂ ਰਿਅਲਾਈਜ਼ ਕੀਤੀ ਕਿ ਇੱਕ ਗੱਲ ਨੂੰ ਕਹਿਣ ਦੇ ਤਰੀਕੇ 100 ਆ ਭਾਈ ਤੁਹਾਡੇ ਕੋਲੇ ਸੋ 100% ਇੱਕ ਗੱਲ ਨੂੰ ਤੁਸੀਂ ਕਿੰਨੇ ਤਰੀਕੇ ਨਾਲ ਕਹਿ ਸਕਦੇ ਇੱਦਾਂ ਦਾ ਸ਼ੂਟ ਕਰ ਹੀ ਸਕਦੇ ਇੱਦਾਂ ਵੀ ਕਰ ਲੈਣਾ ਚਾਹੀਦਾ ਸੋ ਇਹ ਓਬਵੀਅਸਲੀ ਜਿਹੜਾ ਬੰਦਾ ਖੁਦ ਲਿਖਦਾ ਉਹ ਤਾਂ ਵੱਡੀ ਗੱਲ ਤੇ ਉੱਪਰੋਂ ਤੁਸੀਂ ਜਿਹੜੇ ਡਾਇਰੈਕਟ ਕਰ ਰਹੇ ਹੋ ਮਰਜ਼ੀ ਚੇਂਜ ਕਰ ਮੈਂ ਦੱਸਾਂ ਇਹ ਵੀ ਚਲੋ ਹੁਣ ਤਾਰੀਫ ਵਾਲੀ ਗੱਲ ਨਹੀਂ ਹੈ ਬਟ ਮੈਂ ਮੈਨੂੰ ਵੀ ਸੀਗਾ ਕਿ ਆਪਾਂ ਜਦੋਂ ਪਹਿਲੀ ਵਾਰੀ ਕਰ ਰਹੇ ਹਾਂ ਕਿ ਸ਼ਾਇਦ ਕੁਛ ਕਿਸੇ ਤਰੀਕੇ ਦੀ ਕਿਉਂਕਿ ਇੱਕ ਬੰਦੇ ਦੇ ਕਰਨ ਦਾ ਤਰੀਕਾ ਹੁੰਦਾ ਤਾਂ ਮੈਨੂੰ ਸੀ ਕਿ ਸ਼ਾਇਦ ਉਹ ਤਰੀਕਾ ਨਿਰਵਿਘਨ ਰਹੇ ਬਟ ਮੈਂ ਸੱਚੀ ਕਹਿੰਦਾ ਕਿ ਜਿੰਨੀ ਤੁਹਾਡੀ ਪਿਕਅਪ ਸੀ ਜਾਂ ਜਿੰਨੇ ਤੁਸੀਂ ਉਸੇ ਵਕਤ ਉਹਨੂੰ ਕਿੰਨਾ ਵਧੀਆ ਕਰਦੇ ਸਾਂ ਇਹ ਵੀ ਉਹ ਤੁਹਾਡੀ ਡੈਡੀਕੇਸ਼ਨ ਬੜੀ ਸੀ ਭਾਜੀ ਥੈਂਕ ਯੂ ਭਾਈ ਤੁਹਾਡੇ ਕਰਕੇ ਹੀ ਸੀ ਭਾਜੀ ਤੁਸੀਂ ਭਾਜੀ ਤੂੰ ਵੀ ਔਨ ਸੈੱਟ ਸਿੱਖੀਏ ਬੋਲੋ ਇੰਨੀ ਪਰਫੈਕਟ ਤੇ ਨਿਮਰਤ ਨੇ ਵੀ ਔਨ ਸੈੱਟ ਸਾਰਾ ਮੇਕਅਪ ਸਿੱਖਿਆ ਹਰਮਨ ਭਾਜੀ ਦਾ ਸੀਨ ਤਾਂ ਨੀ ਹੈਗਾ ਮੇਰੇ ਯਾਦ ਹੈ ਭਾਜੀ ਜਦੋਂ ਇਹ ਹੋਇਆ ਤੁਸੀਂ ਹੈ ਨੀ ਸੀ ਉਦੋਂ ਉੱਥੇ ਤੇ ਅਗਲੇ ਦਿਨ ਤੁਸੀਂ ਆਏ ਤੇ ਜਦੋਂ ਮੈਂ ਗੱਲ ਦੱਸੀ ਤੁਸੀਂ ਕਿਹਾ ਵੀ ਮੈਂ ਕਿਹਾ ਵੀ ਇੱਦਾਂ ਹੋਇਆ ਤੇ ਗੱਲ ਬਾਹਰ ਜਾਣੀ ਹੈ ਤੇ ਤੁਸੀਂ ਕਿਹਾ ਵੀ ਦੱਸ ਦੇ ਜੇ ਕੀ ਨੇ ਲੈ 110 ਜੇ ਸਾਡਾ ਲੱਗ ਜੇ ਅੱਛਾ ਉਹ ਨਿੱਕਾ ਜਿਹਾ ਸੀਨ ਭਾਜੀ ਹਾਂਜੀ 110 ਓਏ ਹੋਏ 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 ਪਰ ਵਧੀਆ ਭਾਜੀ ਸੀਨ ਬਹੁਤ ਵਧੀਆ ਸੀ ਮੈਨੂੰ ਬਹੁਤ ਪਸੰਦ ਆਇਆ ਸੀ ਕੀ ਕੀਤਾ ਜੀ ਸਾਰਿਆਂ ਨੇ ਉਦਾਂ ਵੀ ਵਧੀਆ ਹੋ ਗਿਆ ਤੇ ਮੈਂ ਉਦਾਂ ਵੀ ਚਲੋ ਫਿਲਮ ਦੇ ਵਿੱਚ ਮੈਨੂੰ ਲੱਗਦਾ ਨੀ ਕੋਈ ਕੋਈ ਵੀ ਸੀਨ ਆਪਾਂ ਏਦਾਂ ਜਾਣ ਦਿੱਤਾ ਹੋਏਗਾ ਮਤਲਬ ਸਾਰੇ ਸੀਨ ਬਹੁਤ ਬਹੁਤ ਪਰਫੈਕਸ਼ਨ ਨਾਲ ਔਰ ਬਹੁਤ ਤਸੱਲੀ ਨਾਲ ਸ਼ੂਟ ਹੋਇਆ ਸੀਨ ਬਹੁਤ ਸੋਹਣਾ ਜਿਹੜਾ ਭੈਣ ਦੇ ਨਾਲ ਜਦੋਂ ਗਾਣੇ ਚੈੱਕ ਕਰਾਂਦਾ ਹਾਂ ਹਾਂ ਉਹ ਵੀ ਵਧੀਆ ਸੀ ਪਹਿਲਾਂ ਸੋਚਦੇ ਸੀ ਮੈਂ ਭਾਈ ਦੇ ਅੱਛਾ ਪਹਿਲਾਂ ਹੀ ਸੋਚੇ ਕੱਢ ਦਈਏ ਸੀਨ ਉਹ ਹੈ ਨਾ ਭਾਈ ਅੱਛਾ ਹਾਂ
ਨਹੀਂ ਉਹਦੇ ਤੇ ਤਾਂ ਬਹੁਤ ਹੱਕ ਦੋ ਰਹੇ ਤਿੰਨ ਸੀ ਸਾਰੇ ਨਹੀਂ, ਜਾਣੇ। ਇੱਕ ਨਾ ਮੈਂ ਕੱਲ ਘਰਦਿਆਂ ਨੂੰ ਕਹਿੰਦਾ ਸੀ ਉਹਦੇ ਤੇਰਾ ਸੀਨ ਹੈ ਨਾ ਬਹੁਤ ਸੋਹਣਾ ਭਾਜੀ, ਉਹ ਕਿਤੇ ਪਾ ਦਿਓ ਸੀਨ ਜਿਹੜੇ ਕਹਿੰਦੀ ਕੋਈ ਤਾਂ ਰੱਖ ਲਓ, ਉਹ ਬਹੁਤ ਵਧੀਆ ਸੀਨ ਸੀ ਹਨਾ। ਹਾਂ ਹਾਂ ਉਹ ਸੀਨ ਬਹੁਤ ਉਹ ਸੋਹਣਾ ਹੀ ਓਦਾਂ ਹੀ ਪਾ ਕੱਢਤਾ ਦੋ ਸਰ ਇੰਸਟਾਗ੍ਰਾਮ ਭਾਜੀ, ਤੇ। ਉਹ ਆਪਣੀ ਸਲਾਹ ਨਾਲ ਹੀ ਨਿਕਲਿਆ, ਤੁਹਾਡੇ ਨਾਲ ਮੇਰੀ ਗੱਲ ਹੋਈ। ਅੱਛਾ ਜੀ ਹਾਂ ਤੂੰ ਹੀ ਕੱਢਿਆ। ਉਹ ਨਹੀਂ ਮੈਂ ਨਹੀਂ ਕੱਢਿਆ, ਮੈਂ ਤਾਂ ਮੈਂ ਵੀ ਮੇਰੇ ਮੈਂ ਕਹੀ ਜਾਂਦਾ ਸੀ ਉਹ ਮੇਰਾ ਵੀ ਬਹੁਤ ਭੈਣ ਸੀ ਉਹ ਚ, ਮੈਂ ਖਾਸਾ ਕੁਝ ਕਰੀ ਕਰੀ ਜਾਂਦਾ ਸੀ। ਬਹੁਤ ਸਾਡਾ ਬਹੁਤ ਮੈਨੂੰ ਦਿੰਦੇ ਵਧੀਆ ਸੀ ਸੀ ਤੇਰਾ ਵੀ ਸੀਨ ਕੱਢਿਆ ਸਟਾਰਟਿੰਗ ਭਰਾਵਾ, ਕੱਲ ਉੱਥੇ ਮੈਨੂੰ ਕੱਲ ਕੱਲ ਨਵੀਂ ਖਬਰ ਬਣੇ ਦਲਜੀਤ ਨੇ ਨਿਮਰਤ ਦਾ ਸੀਨ ਕਢਾ। ਨਹੀਂ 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 ਮਤਲਬ ਮੈਂ ਵੀ ਉਸ ਸੀਨ ਦੇ ਵਿੱਚ ਹਾਂ ਭਾਜੀ ਦਾ ਸੀਨ ਤੇ ਤੁਹਾਡਾ ਹੀ ਹੈ ਭਾਜੀ ਉਹ। ਹਾਂ ਨਹੀਂ ਪਰ ਇਹ ਹਾਂ ਮੈਂ ਤਾਂ ਡਾਇਲੌਗ ਕੁਛ ਨਹੀਂ ਸੋਹਣਾ, ਕਿਹਾ, ਮੈਂ ਦੇਖ ਕੇ ਡਾਇਲੌਗ ਮਾਰਿਆ ਉਹਦੇ ਪਰ ਉਹ ਡਾਇਲੌਗ ਬਹੁਤ ਸੋਹਣਾ ਸੀ। ਕਹਿੰਦੀ ਕੋਈ ਤਾਂ ਰੱਖ ਲਓ ਇੱਕ ਨਿਮਰਤ ਭਾਜੀ, ਇੱਕ ਤੂੰ ਦੱਸ ਸਕਦੀ ਹੈ ਇੱਕ ਸੀਨ ਇਹ ਜਿਹਾ ਜਿਹੜਾ ਭਾਜੀ ਆਖਰੇ ਮੂਮੈਂਟ ਤੱਕ ਡਰੇ ਹੋਏ ਸੀਗੇ ਵੀ ਇਹ ਸੀਨ ਨੂੰ ਲੈ ਕੇ ਥੋੜੇ ਸੀਗੇ, ਬਟ ਉਹ ਸੀਨ ਅੱਜ ਸ਼ਾਇਦ ਫਿਲਮ ਸਭ ਤੋਂ ਸੋਹਣਾ। ਮੈਂ ਦੱਸਾਂ ਸਭ ਤੋਂ ਵੱਧ ਮੈਨੂੰ ਡਰ ਸੀ ਉਸ ਸੀਨ ਉਹ ਜਿਹੜਾ ਤੇ ਸਭ ਤੋਂ ਵੱਧ ਪਸੰਦ ਕੀਤਾ ਗਿਆ ਜਿਹੜਾ ਸਟੇਜ ਉਹ ਘਰੇ ਮੰਜੇ ਦੇ ਉੱਤੇ ਚੜ ਕੇ ਗਾਉਂਦੇ। ਹਾਂ ਬਿਲਕੁਲ ਉਹ ਸੀਨ ਮੈਂ ਭਾਈ ਨੂੰ ਕਹਿੰਦਾ ਭਾਈ ਕੱਟ ਦਿਓ, ਭਾਈ ਕੱਟ ਦਿਓ ਉਹਨੂੰ ਥੋੜਾ ਕਰ ਦਿਓ ਉਹਨੂੰ ਉਹ ਕੁੜੀਆਂ ਨੂੰ ਥੋੜਾ ਬਹੁਤ ਪਸੰਦ ਆ। ਕਮਾਲ ਮੈਨੂੰ ਉਹ ਸੀਨ ਚੁਭਦਾ ਸੀ ਬਹੁਤ ਜ਼ਿਆਦਾ, ਮੈਨੂੰ ਲੱਗਦਾ ਸੀ ਉਹ ਬੋਰ ਕਰਦਾ ਪਿਆ ਸੀ। ਸੋ ਉਹ ਮੈਂ ਭਾਈ ਨੂੰ ਕਿੰਨੀ ਵਾਰੀ ਸਾਡੀ ਡਿਸਕਸ਼ਨ ਹੋਈ ਕਿ ਭਾਈ ਉਹਨੂੰ ਕੱਟ ਦਈਏ, ਉਹਨੂੰ ਘੱਟ ਕਰ ਦਈਏ, ਉਹਨੂੰ ਕੱਟ ਦਈਏ ਵਿੱਚੋਂ, ਬਹੁਤ ਡਿਸਕਸ਼ਨ ਸੀ ਸਾਡੀ ਉਹਦੇ ਤੇ। ਉਹ ਏਦਾਂ ਨਾ ਭਾਈ ਅੰਗਰੇਜ਼ ਚ ਹੋਇਆ ਸੀ ਕਰੀ, ਸੇਮ ਇੱਕ ਸੀਨ ਸੀਗਾ ਉਹ 40-50 ਵਾਰੀ ਅਸੀਂ ਰੱਖਿਆ ਤੇ 40-50 ਵਾਰੀ ਕੱਢਿਆ। ਓ ਉਹ ਵੀ ਬਹੁਤ ਬਾਅਦ ਚ ਪਸੰਦ ਕੀਤਾ ਗਿਆ ਸੀਨ, ਉਹ ਭਾਜੀ ਵਾਲਾ ਇੱਕ ਸੀਨ ਸੀਗਾ ਵੀ ਭਾਜੀ ਸਵਾ ਮਾਣ ਯੇ ਉਹ। ਓਕੇ ਸੇਮ ਇਹ ਸੀਨ ਜਿਸ ਨਾਲ ਜੇ ਤੇ ਬਹੁਤ ਜ਼ਿਆਦਾ ਗਾਜ ਡਿੱਗਦੀ ਹੋਵੇ ਨਾ ਉਹ ਬਹੁਤ ਪਸੰਦ ਕੀਤਾ ਜਾਂਦਾ। ਉਹ ਐਂਡ ਤੱਕ ਇਦਾਂ ਸੀ ਵੀ ਕੱਢ ਦਈਏ ਉਸ ਸੀਨ ਨੂੰ। ਹਾਂਜੀ ਹਾਂ ਪਰ ਉਹ ਬਹੁਤ ਸੋਹਣਾ ਲੱਗਾ ਸੀਨ ਭਾਜੀ, ਉਹ ਮੇਰਾ ਆਪਣਾ ਫੇਵਰੇਟ ਹੈ। ਅੱਛਾ ਜੀ ਸੋ ਬਹੁਤ ਪਸੰਦ ਕੀਤਾ ਗਿਆ ਕਿਉਂਕਿ ਇੱਕ ਇੱਕ ਉਹਦੇ ਚ ਬੜੀ ਸੋਹਣੀ ਗੱਲ ਇਹ ਸੀ ਭਾਜੀ ਵੀ ਇੱਕ ਇੱਕ ਹਸਬੈਂਡ ਜਿਹੜਾ ਆ ਉਹ ਆਪਣੀ ਵਾਈਫ ਨੂੰ ਜੇ ਉਹਦੇ ਨਾਲ ਉਹਦੇ ਚਾਅ ਥੋੜੇ ਬਹੁਤੇ ਉਹਦਾ ਕੋਈ ਨੁਕਸਾਨ ਹੋਇਆ ਤਾਂ ਕਿੱਦਾਂ ਕਿੰਨਾ ਕੇਅਰਿੰਗ ਹੈ ਤੇ ਕਿੰਨਾ ਕਿੱਦਾਂ ਉਹਨੂੰ ਖਿਆਲ ਰੱਖਦਾ। ਅਨੇਕ ਉਹ ਭਾਈ ਉਹ ਬਹੁਤ ਵਧੀਆ ਸਿਚੁਏਸ਼ਨ ਤਾਂ ਬਹੁਤ ਸੋਹਣੀ ਸੀ ਪਹਿਲਾਂ, ਕਿਉਂਕਿ ਪਹਿਲਾਂ ਉਹ ਸੀਨ ਆਉਂਦਾ ਕਿਚਨ ਦਾ ਸੀਨ ਆਉਂਦਾ, ਦੈਨ ਉਹ ਆਪਣੇ ਚਾਵਾਂ ਦੀ ਗੱਲ ਕਰਦੇ ਆ, ਦੈਨ ਉਹ ਕੁੜੀ ਦੇ ਗੱਲ ਬੜੀ ਸੋਹਣੀ ਸੀ, ਪਰ ਮੈਨੂੰ ਇਦਾਂ ਲੱਗ ਜਾਂਦਾ ਸੀ ਵੀ ਉਹ ਲੰਬਾ ਖਿੱਚੀ ਖਿੱਚ ਖਿੱਚ ਹੋ ਰਿਹਾ, ਮੈਨੂੰ ਇਦਾਂ ਲੱਗਦਾ ਸੀ। ਹਾਂ ਪਰ ਬਹੁਤ ਪਸੰਦ ਹੈ ਕਿਉਂਕਿ ਫਿਰ ਖੜਾ ਹੈ ਆਪਣਾ। ਹਾਂ ਉਹ ਜੋੜੀ ਬੋਰ ਨਾ ਹੋ ਜਾਣ ਲੋਕ, ਮੈਨੂੰ ਤਾਂ ਡਰ ਲੱਗਦਾ। ਯੈਸ ਪਰ ਹੁਣ ਉਹਦੇ ਚ ਜੋੜੀ ਦੀ ਗੱਲ ਸੀ ਬੇਸਿਕਲੀ ਵੀ ਯਾਰ ਇੱਕ ਜੋੜੀ ਹਨਾ ਖੈਰ ਉਹ ਵੀ ਸ਼ੁਕਰ ਹੋ ਗਿਆ। ਪਰ ਭਾਜੀ ਗੱਡੀ ਵਾਲਾ ਵੀ ਭਾਜੀ ਰਹਿੰਦਾ, ਉਹ ਵੀ ਨਹੀਂ ਉਹ ਵੀ ਕੱਢਿਆ ਆਪਾਂ ਫਿਲਮ ਚੋਂ ਜੇ ਚੋਂ ਗਾਣੇ ਗਾ ਰਿਹਾ ਜੇ ਚ ਮਾਨ ਸਾਹਿਬ ਦਾ ਵੀ ਜ਼ਿਕਰ ਹੁੰਦਾ। ਭਾਜੀ ਮੈਂ ਗੱਲ ਦੱਸਾਂ ਜਦ ਫਿਲਮ ਆਉਣੀ ਹੁੰਦੀ ਏ ਉਦੋਂ ਤਾਂ ਇੰਨਾ ਕੁ ਡਰ ਇੰਨਾ ਕੁ ਦਿਲ ਕੰਬ ਰਿਹਾ ਹੁੰਦਾ ਨਾ ਕਿ ਹਰ ਸੀਨ ਐ ਲੱਗਦਾ ਵੀ ਪਤਾ ਨੀ ਇਹ ਸੀਨ ਹੈ ਸਹੀ ਹੈ, ਪਰ ਜਦੋਂ ਆ ਕੇ ਫਿਲਮ ਜਿਸ ਤਰ੍ਹਾਂ ਨਾਲ ਪਸੰਦ ਕੀਤੀ ਗਈ ਹੈ ਔਰ ਜੋ ਆਪਣੇ ਸਾਰਿਆਂ ਦੀ ਮਿਹਨਤ ਨਾਲ ਜੋ ਅੱਜ ਇਨਸਾਫ਼ ਮਿਲਿਆ ਏ ਭਾਜੀ, ਅੱਜ ਉਹ ਸੀਨ ਮੈਨੂੰ ਲੱਗਦਾ ਪਾ ਲੈਣਾ ਚਾਹੀਦਾ ਸੀ ਭਾਜੀ। ਉਹਦਾ ਸ਼ਾਇਦ ਆਪਾਂ ਡਾਇਲੋਗ ਪ੍ਰੋਮੋ ਛੱਡ ਦੀ ਜ਼ਰੂਰ ਛੱਡੋ ਭਾਈ, ਜਿਹੜੇ ਮੈਂ ਕਹਿੰਦਾ ਜਿਹੜੇ ਨਹੀਂ ਫਿਲਮ ਚ ਪਾਏ ਸੀਨ ਜਿੱਦਾਂ ਉਹ ਵੀ ਸਿਰਫ ਗਾਣੇ ਚ ਹੀ ਆਇਆ ਭਾਜੀ ਸੀਨ, ਜਦੋਂ ਜਿਹੜੇ ਉਹ ਗੱਲਾਂ ਕਰਦੇ ਆ ਕਿ ਰੋਟੀਆਂ ਬਣਾਉਂਦੀ ਦੀ ਮੂਰਤ ਵੀ ਸੋਹਣੀ ਲੱਗਦੀ, ਫਿਲਮ ਚ ਵੀ ਹੈ ਨੀਗਾ ਉਹ ਸੀਨ। ਹਾਂ ਉਹ ਹੈ ਨੀਗਾ, ਸੋ ਸਾਰੇ ਸੀਨ ਭਾਜੀ ਸੀਨ ਤੇ ਕੋਈ ਮਾੜਾ ਜਿਹੜੇ ਕੋਈ ਤੇ ਰੱਖ ਲਓ ਵਾਲਾ ਸੀਨ, ਸੋ ਸੀਨ ਬਹੁਤ ਸੋਹਣੇ ਆ ਬਹੁਤ ਸੋਹਣਾ ਸੀਨ, ਪਰ ਫਿਲਮ ਦੀ ਆਪਣੀ ਇੱਕ ਸਪੇਸ ਜੀ ਬਣ ਜਾਂਦੀ ਹੈ ਉਹਦੀ ਕਹਾਣੀ ਦੀ ਲੈ ਵੀ ਬੰਦੇ ਲੱਗਦਾ ਕਿ ਇੱਕ ਵੀ ਚੀਜ਼ ਐਕਸਟਰਾ ਆ ਗਈ ਤੇ ਸ਼ਾਇਦ ਉੱਥੇ ਨਾ ਕਿਤੇ ਆਡੀਅੰਸ ਉਹ ਨਾ ਹੋ ਜੇ, ਪਰ ਅੱਜ ਲੱਗਦਾ ਕਿ ਜਦੋਂ ਜਦੋਂ ਆਪਾਂ ਹਾਲੇ ਜਦੋਂ ਵੀ ਕਦੇ ਅੱਗੇ ਫਿਲਮ ਉੱਧਰ ਆਊਗੀ 6 ਸਾਲ 6 ਮਹੀਨਿਆਂ ਨੂੰ ਸਾਲ OTT ਤੇ ਤਾਂ ਉਦੋਂ ਆਪਾਂ ਸੀਨ ਪਾ ਸਕਦੇ ਆ ਸਾਰੇ, ਉਹ ਦੋ ਤਿੰਨ ਸੀਨ ਪਾ ਦਿਓ ਭਾਈ ਡਾਇਰੈਕਟਰ ਕੱਟ ਦੇ ਨਾਲ। ਹਾਂ ਉਹ ਸਾਰੇ ਸੀਨ ਪਾ ਸਕਦੇ ਭਾਜੀ। ਨਿਮਰਤ ਤੋਂ ਗਾਣਾ ਵੀ ਸੁਣ ਲਓ। ਹਾਂਜੀ ਨਿਮਰਤ ਜੀ ਗਾਣਾ ਵੀ ਸੁਣਾ ਦਿਓ। ਮੈਂ ਸਿਰ ਜਿੰਦੀ ਗਾਣਾ ਡਬ ਕੀਤਾ ਉਹ ਕੋਈ ਸੁਣਾ ਦਿਓ ਡਬ ਕਰਕੇ ਆਇਆ ਭਾਜੀ, ਹੈ ਜੋ ਡਬ ਕਰਕੇ ਆਇਆ ਉਹੀ ਸੁਣਾ ਦੂਗੀ ਨਾਲੇ ਠੀਕ ਹੋ ਜਾਊਗਾ ਹਿੰਦੀ ਹੋਰ ਹਿੰਦੀ ਹਮਾਰੀ ਹਿੰਦੀ ਤੋਂ ਵਧੀਆ ਭਾਜੀ। ਹਾਂ ਹਮਾਰੀ ਹਿੰਦੀ ਤੋਂ ਬਹੁਤ ਅੱਛੀ, ਦੁਬਾਰਾ ਕਿਆ ਹੋਗਾ ਤੁਮਨੇ ਗਾ ਲਿਆ ਹਮਨੇ ਕਿਉਂ। ਅੱਛਾ ਮੈਂ ਤਰ੍ਹਾਂ ਅੰਗਰੇਜ਼ੀ ਗਾਣਾ ਵੀ ਸੁਣਿਆ ਇੱਕ, ਮੈਨੂੰ ਕਿਸੇ ਨੇ ਸੈਂਡ ਕੀਤਾ ਜਿੱਦਣ ਆਪਣੀ ਗੱਲ ਹੋ ਰਹੀ ਸੀ ਵੀਡੀਓ ਕਾਲ ਤੇ। ਮੈਂ ਜਾਵਾਂ ਉਦਾਂ ਹੀ ਕਹਿ ਦੋ ਤੂੰ ਜਾ। ਨਹੀਂ ਨਹੀਂ ਲੋਕ ਨਹੀਂ ਮੈਨੂੰ ਕਿਸੇ ਨੇ ਸੈਂਡ ਕੀਤਾ ਕਹਿੰਦਾ ਤੂੰ ਨਿਮਰਤ ਦੀ ਅੰਗਰੇਜ਼ੀ ਨੂੰ ਐ ਕਰ ਰਿਹਾ, ਨਿਮਰਤ ਦਾ ਗਾਣਾ ਸੁਣ।
ਮੈਂ ਕਿਹਾ ਇਹ ਕਿਹੜਾ ਗਾਣਾ, ਪਹਿਲਾਂ ਤਾਂ ਮੈਨੂੰ ਤੈਨੂੰ ਪਛਾਣ ਚ ਨਹੀਂ ਆਈ, ਜਦ ਮੈਂ ਦੇਖਿਆ ਮੈਂ ਕਿਹਾ ਹਾਂ ਨਿਮਰਤ ਕਾਲੇ ਮੈਂ ਇੰਗਲਿਸ਼ ਕਰ ਲਵਾਂਗੀ, ਪੂਰਾ ਅੰਗਰੇਜ਼ੀ ਭਾਜੀ। ਮੈਂ ਸਭ ਕੁਝ ਛੱਡਤਾ, ਮੈਂ ਸਿਰਫ ਪੰਜਾਬੀ ਗਾਣੇ ਗਾਉਂਦੀ ਆ। ਨਹੀਂ ਉਹ ਤਾਂ ਸੁਣਾਓ ਸੁਣਾਓ, ਥੋੜੇ ਸੁਣਾ ਦੇ, ਉਹ ਅੰਗਰੇਜ਼ੀ ਸੀ ਥੋੜਾ ਜਿਹਾ ਥੋੜਾ। ਅਗਲੀ ਅਗਲੀ ਜੋੜੀ ਹਾਲੀਵੁੱਡ 'ਚ। ਹਾਂ ਸੁਣਾ ਦੇ ਬੜਾ ਜਿਹਾ ਫਿਰ। ਨਾ ਨਾ, ਮੈਨੂੰ ਨਾ ਉਹਦਾ ਚੇਤਾ ਭੁੱਲ ਗਿਆ। ਉਦੋਂ ਦਾ ਯੂਥ ਫੈਸਟੀਵਲ 'ਚ ਗਾਉਂਦੇ ਸੀ ਕੋਈ 7-8 ਸਾਲ ਪਹਿਲਾਂ, ਕੀ ਸੀ ਚੇਤਾ ਭੁੱਲ ਗਿਆ ਮੈਨੂੰ, ਨੀ ਯਾਦ ਹੋਣਾ। 7-8 ਸਾਲ ਪੁਰਾਣੀਆਂ ਗੱਲਾਂ ਯਾਦ ਰਹਿੰਦੀਆਂ ਬੰਦੇ ਨੂੰ, ਝੂਠ ਬੋਲਦੀ ਵੀ ਤੂੰ ਫੜੀ ਸਰ ਜਾਂਦੀ ਗਿਆ। ਗੱਲ ਨਾ ਨਾ ਪੱਕਾ ਪੱਕਾ ਸਰ, ਪੂਰਾ ਅੰਗਰੇਜ਼ੀ ਚ ਗਾਇਆ ਨੇ ਭਾਈ। ਮੈਂ ਕਿਤੇ, ਮੈਨੂੰ ਵਟਸਐਪ ਆਇਆ ਸੀ ਜੀ ਮੈਨੂੰ ਗੱਲ ਹੋਇਆ। ਚੇਂਜ ਕਰੋ, ਹੋਰ ਸੁਣਾਓ ਫਿਲਮ ਦੀ ਗੱਲ। ਅੱਛਾ ਮੈਂ ਸਵਾਲ ਲਿਖੇ ਸਨ। ਹਾਂਜੀ ਭਾਜੀ। ਨਹੀਂ ਨਹੀਂ ਬਸ ਬਹੁਤ ਹੋ ਗਏ ਸਵਾਲ ਭਾਜੀ। ਨਹੀਂ ਨਹੀਂ ਪੁੱਛੋ। ਮੈਂ ਵੈਸੇ ਕਹਿੰਦਾ ਸੀਗਾ ਕਿ ਗਾਣਾ ਨਿਮਰਤ ਜੋ ਅੱਜ ਕਾ ਗਿਆ ਉਹ ਸੁਣਾ ਦੋ, ਜਾਂ ਥੋੜਾ ਜਿਹਾ ਅੰਗਰੇਜ਼ੀ ਸੁਣਾ ਦੇ, ਕੁਝ ਸੁਣਾ ਦੇ। ਮੈਂ ਭੋਜਪੁਰੀ ਸੂਟ 'ਚ ਬੈਠੀ, ਸਾਰੇ ਮੇਰੇ ਵੱਲ ਵੇਖਣ ਦੇ। ਕੈਮਰਾ ਉਧਰ ਕਮਾਈ ਕੋਲ ਬੈਠਾ, ਵਾਵਾ ਹੀ ਜਾਣੇ ਨੇ ਰਹਿਣ ਤੇ ਫਿਰ ਨਾ ਕਮਾਈ, ਸਾਨੂੰ ਚੰਗਲਾ ਦੇ ਬਾਬਾ ਜਾਣੇ। ਸੁਣਾ ਦੇ ਫਿਰ, ਗਾਣਾ ਸੁਣਾ ਦੇ ਕੋਈ। ਸੁਣਾਓ ਕੁੜ ਪਟਲੇ ਗੱਭਰੂਆ, ਉਹਨੂੰ ਪਤਾ ਹੀ ਤੂੰ ਇਹੀ ਸੁਣਾਉਣਾ। ਗੱਲਾਂ ਸ਼ਹਿਦ ਵਰਗੀਆਂ ਮਿੱਠੀਆਂ ਮਿੱਠੀਆਂ ਕਰਕੇ ਵੇ, ਕੁੜ ਪਟਲੇ ਗੱਭਰੂਆ। ਬਹੁਤ ਅੱਛੇ ਭਾਜੀ, ਇੱਕ ਸਵਾਲ ਹੋ ਰੇ। ਹਾਂਜੀ ਸਰ, ਨਿਮਰਤ ਨੇ ਨਿਮਰਤ ਦੀ ਪਹਿਲੀ ਫਿਲਮ ਜਾਂ ਨਿਮਰਤ ਦੀਆਂ ਹੁਣ ਤੱਕ ਕਿਹੜੇ ਕਿਹੜੇ ਫਿਲਮ ਆਈਆਂ ਨੇ? ਭਾਜੀ ਨਿਮਰਤ ਦੀ ਅਫਸਰ, ਤੀਜਾ ਪੰਜਾਬ, ਲਾਹੌਰੀਆ, ਓਕੇ ਸੌਂਕਣ ਸੌਂਕਣੇ, ਚਾਰ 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 ਇੱਕ ਜੋੜੀ, ਪੰਜਵੇਂ ਗੱਲ ਤੇ ਭਾਈ ਸਾਰਾ ਪਤਾ ਸੀ। ਇਹ ਅਸੀਂ ਹੁਣੇ ਇੱਕ ਇੰਟਰਵਿਊ ਕੀਤਾ ਸੀ, ਉਹ ਚ ਮੈਨੂੰ ਰਟਾਤਾ ਕੁੜੀ ਨੇ। ਅੱਛਾ ਨਿਮਰਤ ਭਾਜੀ ਦੀ ਪਹਿਲੀ ਟੇਪ ਦਾ ਨਾਮ? ਓਏ ਹੋਏ ਇਸ਼ਕ ਦਾ ਉਡਾ ਉਡਾੜਾ। ਆ ਲੈ ਤਾਂ ਕਮਾਲ ਹੋ ਗਈ ਸਾਰੀ ਨੂੰ। ਆ ਕੀ ਬਾਤ, ਇਹ ਤੇ ਸਵਾਲ ਮੇਰੇ ਉੱਠੇ ਨਹੀਂ। ਜਿੰਨੀ ਹੁਣ ਫਿਲਮ ਉੱਠ ਗਈ ਭਾਜੀ, ਹੁਣ ਹੋਰ ਨਹੀਂ ਕੁਛ ਉੱਠਣਾ ਲੈ। ਸ਼ੁਕਰ, ਥੈਂਕ ਯੂ ਗਾਇਜ਼, ਜਿਹੜੇ ਤੁਸੀਂ ਦੇਖਦੇ ਵੀ ਪਏ ਆ ਲਾਈਵ, ਜਾਂ ਜਿਨ੍ਹਾਂ ਨੇ ਬਾਅਦ ਚ ਵੀ ਦੇਖਣਾ, ਜਾਂ ਜਿਹੜੇ ਨੇ ਫਿਲਮ ਦੇਖ ਲਈ, ਬਹੁਤ ਥੈਂਕ ਯੂ, ਧੰਨਵਾਦ ਸਾਰਿਆਂ ਦਾ। ਇੱਦਾਂ ਦਾ ਰਿਐਕਸ਼ਨ, ਇੱਦਾਂ ਤਾਂ ਸੀਗਾ ਭਾਜੀ ਕਿ ਜਦੋਂ ਇਹ ਉਹ ਰਿਐਕਸ਼ਨ ਸੀ ਜਦੋਂ ਮੈਂ 2020 ਚ ਫਿਲਮ ਦੇਖੀ ਸੀ। 2020 ਦੇ ਵਿੱਚ ਭਾਜੀ ਨੇ ਮੈਨੂੰ ਫਸਟ ਕੱਟ ਭੇਜਿਆ ਸੀ ਫਿਲਮ ਦਾ, ਤੇ ਜਦੋਂ ਮੈਂ 2020 ਚ ਫਸਟ ਕੱਟ ਦੇਖਿਆ ਸੀ, ਉਦੋਂ ਮੈਂ ਭਾਜੀ ਨੂੰ ਫੋਨ ਜਜ਼ਬਾਤੀ ਹੋ ਕੇ ਕੀਤਾ ਸੀ। ਮੈਂ ਭਾਜੀ ਇਹ ਕਲਟ ਬਣੂਗੀ ਫਿਲਮ, ਇਹ ਤੁਸੀਂ ਕੁਛ ਹੋਰ ਬਣਾਤਾ। ਮੈਨੂੰ ਤੁਹਾਡੇ ਲਫ਼ਜ਼ ਯਾਦ ਨੇ ਭਾਜੀ, ਇਸ ਲਈ ਕਿ ਭਾਜੀ ਕਹਿੰਦੇ ਕਿ ਭਾਜੀ ਜੇ ਤੁਸੀਂ ਮੇਰੇ ਕੋਲੇ ਹੁੰਦੇ ਤੇ ਮੈਂ ਤੁਹਾਨੂੰ ਘੁੱਟ ਕੇ ਜੱਫੀ ਪਾਉਂਦਾ। ਜੱਫੀ ਪਾਉਂਦਾ, ਹਾਂ ਸੱਚੀ ਗੱਲ ਹੈ ਭਾਜੀ। ਉਹ ਉਹ ਜਿਹੜੀ ਉਹ ਫੀਲ, ਮੇਰਾ ਪਹਿਲੀ ਵਾਰੀ ਫਿਲਮ ਦੇਖ ਕੇ ਮੇਰਾ ਇਹ ਫੀਲ ਸੀ, ਮੈਂ ਜੇ ਤੁਸੀਂ ਮੇਰੇ ਕੋਲ ਹੁੰਦੇ ਤਾਂ ਜੱਫੀ ਪਾਉਂਦਾ। ਜੋ ਅੱਜ ਘਰ ਘਰ ਮਾਹੌਲ ਹੈ ਫਿਲਮ ਬਣ ਗਈ ਹੈ ਨਾ ਭਾਜੀ। ਫਿਰ ਕਰੋਨਾ ਆ ਗਿਆ ਹੈ ਜੀ, ਫਿਰ ਹੋਰ ਫਿਰ ਰਿਲੀਜ਼ ਨਹੀਂ ਹੋਈ, ਫਿਰ ਡਰ ਡਰ ਪੈਣ ਲੱਗ ਪਿਆ ਕਿ ਯਾਰ ਲੋਕਾਂ ਨੂੰ ਕਿੱਦਾਂ ਦੀ ਲੱਗੂਗੀ, ਕਿੱਦਾਂ ਦੀ ਲੱਗੂ, ਫਿਰ ਡਰ ਗਿਆ। ਫੇਲ ਹੁੰਦਾ ਹੈ, ਸ਼ੋਰ ਨਹੀਂ ਸੀ। ਹਾਂ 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 ਸ਼ੋਰ ਨਹੀਂ ਸੀ, ਪਰ ਮੇਰੇ ਨਾਲ ਦੇ ਸ਼ੋਰ ਸੀ, ਜਿੱਦਾਂ ਜਿੰਨੇ ਨਾਲ ਦੇ ਬੰਦੇ ਉਹ ਸਾਰੇ ਕਹਿੰਦੇ ਬਹੁਤ ਵਧੀਆ ਬਹੁਤ ਵਧੀਆ। ਭਾਜੀ ਤੁਹਾਡੇ ਨਾਲ ਦੇ ਬੰਦੇ ਇੱਕ ਗੱਲ ਕਰਦੇ ਹੁੰਦੇ ਸਨ ਆਫਟਰ ਵਾਲੀ, ਹਾਂਜੀ ਹਾਂਜੀ, ਮੈਂ ਹਲੇ ਦੱਸਾਂਗਾ ਨਹੀਂ, ਪਰ ਨੇ ਅਵਾਰਡ ਨਹੀਂ ਪਰ ਨੇੜੇ ਭਵਿੱਖ ਚ ਕੁਛ ਦਿਨਾਂ ਜੀ ਉਹ ਸਾਡੇ ਵੱਲੋਂ ਇੱਕ ਹੈ, ਇਹ ਫਿਲਮ ਦੇ ਨਾਲ ਕਿਤੇ ਨਾ ਕਿਤੇ ਔਸਕਰ ਲਫ਼ਜ਼ ਜੁੜਨ ਵਾਲਾ ਹੈ। ਓ ਵੈਰੀ ਗੁੱਡ, ਕੀ ਬਾਤ ਆ, ਤਾਂ ਨਵਾਂ ਨਵਾਂ ਖੁਲਾਸਾ ਹੋ ਗਿਆ ਭਾਈ। ਜਿਹੜੀਆਂ ਨਿਊਜ਼ ਨੇ ਹੈ ਉਹੀ ਖੁਸ਼ਖਬਰੀ ਨਹੀਂ, ਇਹ ਉਹੀ ਖੁਸ਼ਖਬਰੀ ਜਿਹੜੀ ਮੈਂ ਸਵੇਰੇ ਲਿਖ ਕੇ ਡਿਲੀਟ ਕਰਤੀ ਹੈ। ਮੈਂ ਰਹਿ ਗਿਆ ਨਿਮਰਤ ਨੂੰ, ਨਹੀਂ ਨਹੀਂ ਭਾਜੀ ਮੈਂ ਰਹਿ ਗਿਆ, ਮੈਨੂੰ ਪਤਾ ਲੱਗ ਭੇਜਿਆ ਨਾ, ਮੈਂ ਮੈਸੇਜ ਭੇਜਿਆ ਫਿਰ ਮੈਂ ਡਿਲੀਟ ਕਰਤਾ। ਪੜ੍ਹ ਲਿਆ? ਨਾ ਨਹੀਂ ਪੜ੍ਹਿਆ, ਇੰਨੀ ਫਾਸਟ ਕਿੱਥੇ ਹੈਗੀ ਮੈਂ, ਨਹੀਂ ਪੜ੍ਹਿਆ। ਤੇ ਕਿਤੇ ਨਾ ਕਿਤੇ ਕੁਝ ਦਿਨਾਂ ਚ ਉਹਨਾਂ ਵੱਲੋਂ ਹੋ ਗਿਆ, ਸਾਡੇ ਵੱਲੋਂ ਇੱਕ ਚੀਜ਼ ਬਾਕੀ ਹੈ। ਓਏ ਹੋਏ
ਵੈਰੀ ਗੁੱਡ ਭਾਈ, ਤੇ ਫੇਰ ਖੁਸ਼ਖਬਰੀ ਇਸ ਦਿੱਤੀ ਹੈ। ਫਿਲਮ ਨਾਲ ਪੰਜਾਬੀ ਦੀ ਪਹਿਲੀ ਫਿਲਮ ਨਾਲ ਓਏ ਹੋਏ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਆਸਕਰ ਲਫ਼ਜ਼ ਜੁੜ ਜਾਏਗਾ। ਵੈਰੀ ਗੁੱਡ, ਕੀ ਬਾਤ ਹੈ, ਬਹੁਤ ਅੱਛਾ, ਬਹੁਤ ਵਧੀਆ ਖਬਰ ਦਿੱਤੀ ਆ, ਤਾਂ ਖੁਲਾਸਾ ਹੋ ਗਿਆ। ਉਸੇ ਤਰ੍ਹਾਂ ਫਿਲਮ ਮੇਕਰ ਜਾਂ ਫਿਲਮ ਆਪਣੇ ਸਾਰਿਆਂ ਦਾ ਇਸ ਲਾਈਨ ਨਾਲ ਜੁੜੇ ਬੰਦਿਆਂ ਦਾ ਕਨੈਕਟ ਇੱਕ ਆਸਕਰ ਹੀ ਹੁੰਦਾ, ਉਹੀ ਹੁੰਦਾ ਭਾਈ। ਔਰ ਇਹ ਅਵਾਰਡ ਦੀ ਗੱਲ ਨੀ ਮੈਂ ਕਹਿ ਰਿਹਾ, ਅਵਾਰਡ ਨੀ ਹੈ, ਕੁਝ ਹੈ। ਠੀਕ ਹੈ ਯਾਰ, ਕਲੀਅਰ ਆ ਵੀ ਅਵਾਰਡ ਨਹੀਂ ਹੈ, ਕੁਛ ਹੋਰ ਹੈ। ਇਹ ਮੇਰਾ ਮੁੜ ਕੇ ਅਵਾਰਡ ਨਹੀਂ ਹੈ, ਇਹ ਸਾਨੂੰ ਤਾਂ ਗੱਲ ਵੀ ਨਹੀਂ ਪਤਾ, ਇਹ ਸਿਰਫ ਅੰਬਰ ਭਾਈ ਨੂੰ ਪਤਾ ਗੱਲ। ਨਹੀਂ ਹਲੇ ਭਾਜੀ ਹੋਰਾਂ ਨੂੰ ਨਹੀਂ ਦੱਸਿਆ, ਮੈਂ ਕਿਸੇ ਨੂੰ ਨਹੀਂ ਦੱਸਿਆ, ਜਦ ਤੱਕ ਜਦ ਸ਼ੋਰ ਹੋਏਗੀ ਉਦੋਂ ਮੈਂ ਇਹ ਖੁਲਾਸਾ ਹੋਏਗਾ, ਬਟ ਇਹ ਉਹਨਾਂ ਵੱਲੋਂ ਡਨ ਹੈ। ਵੈਰੀ ਗੁੱਡ, ਇਹ ਸਾਡੇ ਵੱਲੋਂ, ਬਾਕੀ ਇੱਕ ਚੀਜ਼ ਭੇਜਣੀ ਬਾਕੀ ਹੈ ਬਸ। ਓ ਵੈਰੀ ਗੁੱਡ, ਸ਼ੁਕਰ ਸ਼ੁਕਰ। ਸੋ ਇਹ ਵੀ ਬਟ ਮੈਂ ਪਤਾ ਨਹੀਂ ਕਿੱਦਾਂ ਦੱਸ ਬੈਠਾ, ਲਾਈਵ ਦਾ ਹੀ ਪੰਗਾ, ਜਿਹੜੀ ਗੱਲ ਨਿਕਲ ਗਈ ਨਿਕਲ ਗਈ, ਹੁਣ ਇਹਦਾ ਹੁਣ ਸਾਰੀ ਡਿਲੀਟ ਵੀ ਨਹੀਂ ਹੋਣੀ ਭਾਜੀ, ਇਹ ਗਈ ਭਾਜੀ। ਕਈਆਂ ਨੇ ਕਹਿਣਾ ਮੈਂ ਮਰੀ ਜਾਂਦੇ ਆ, ਕੋਈ ਨੀ, ਚਲੋ ਭਾਈ ਫਿਲਮ ਲੋਕਾਂ ਤੱਕ ਪਹੁੰਚ ਗਈ। ਪਹਿਲੇ ਦਿਨ ਤਾਂ ਮਨ ਉਦਾਸ ਸੀ ਕਿ ਫਿਲਮ ਲੱਗੀ ਨੀ, ਜਦੋਂ ਉਦੋਂ ਥੋੜਾ ਜਿਹਾ ਮਨ ਉਦਾਸ ਹੋ ਗਿਆ ਸੀ, ਤੇ ਮੈਂ ਸੋਚਿਆ ਇਹ ਸਾਲਾ ਕੀ ਹੋ ਗਿਆ ਵੀ, ਇੱਦਾਂ ਤਾਂ ਕਦੇ ਹੋਇਆ ਨੀ ਲਾਈਫ ਚ ਵੀ ਫਿਲਮ ਰਿਲੀਜ਼ ਨਾ ਹੋਈ ਹੋਵੇ ਪਹਿਲੇ ਦਿਨ, ਤੇ ਉਹ ਮਨ ਉਦਾਸ ਹੋਇਆ। ਫਿਰ ਮੈਂ ਉਦਣ ਕੁੱਕੜ ਬਣਾਇਆ ਆਪ ਹੀ ਤੇ ਖਾਧਾ ਰਾਤ ਨਾਲ, ਮੈਂ ਤੂੰ ਬਾਅਦ ਮੋਬਾਈਲ ਕਰ ਜਟਾ। ਫਿਰ ਮੈਨੂੰ ਤਾਂ ਕੋਈ ਕੋਈ ਚੀਜ਼ ਏਦਾਂ ਦੀ ਚਾਹੀਦੀ ਹੁੰਦੀ ਜਿਹੜਾ ਜਿਹਦੇ ਨਾਲ ਮੈਂ ਟਾਈਮ ਸਪੈਂਡ ਕਰ ਸਕਾਂ। ਫਿਰ ਮੈਂ ਕੁਕਿੰਗ ਕੀਤੀ, ਕੁਕਿੰਗ ਕੀਤੀ, ਖਾਧਾ ਆਰਾਮ ਨਾਲ, ਬਾਹਰ ਬਹਿ ਕੇ ਨੱਠਣ ਉੱਠਣ ਗਿਆ, ਤੇ ਪੰਜ ਸੱਤ ਗੇੜੇ ਨੱਠ ਕੇ ਲਾਏ ਪਾਰਕ ਦੇ ਵਿੱਚ, ਪੂਰੀ ਐਨਰਜੀ ਐਨ ਖਤਮ ਕਰਤੀ। ਫਿਰ ਸ਼ਾਮ ਤੱਕ ਮੈਂ ਕਿਹਾ ਜੋ ਹੋਊਗਾ ਦੇਖੀ ਹੋਊਗਾ, ਫਿਰ ਮਾਤਾ ਕਿਰਪਾ ਕਰਤੀ। ਭਾਈ ਤੁਹਾਨੂੰ ਦੱਸੋ ਸਾਡੇ ਨਾਲ ਕੀ ਹੋਇਆ ਸੀਗਾ, ਉਹ ਮੈਂ ਦੱਸ ਰਿਹਾ ਵੀ ਲੀਗਲ ਗੱਲ ਹੈ। ਹਾਂ ਕਿਉਂ ਵੀਰ, ਹਾਂ ਮੈਨੂੰ ਲੱਗ ਗਿਆ ਪਤਾ ਭਾਈ, ਇੰਟਰਸਟ ਪਿਆ। ਹਾਂ ਹਾਂ ਬਹੁਤ ਹਿੰਮਤ ਰੱਖੀ, ਮੈਂ ਕਹਿੰਦੀ ਬਣ ਜਾਣੀ ਗੱਲ ਬਣ ਜਾਣੀ, ਓਹੀ ਫਿਰ ਜਦੋਂ 4 ਵਜੇ ਪਤਾ ਲੱਗਾ, ਜਦੋਂ ਮੈਨੂੰ ਲੱਗਾ 4 ਵਜੇ ਪਤਾ, ਮੈਂ ਰੋਣ ਲੱਗ ਪਈ। ਲੈ ਝੂਠ, ਹਾਂ ਰੋ ਕੇ ਮੈਨੂੰ ਥੋੜਾ ਸਕੂਨ ਹੋ ਜਾਂਦਾ ਹੁੰਦਾ। ਫਿਰ ਮੈਂ ਕਿਹਾ ਅਗਲੇ ਦਿਨ, ਮੈਂ ਕਿਹਾ ਵੀ ਬਾਬਾ ਜੀ ਇੰਨੀ ਮਿਹਨਤ ਕੀਤੀ ਆ, ਚਲੋ ਜੋ ਤੁਸੀਂ ਕਰੋਗੇ ਠੀਕ ਹੀ ਕਰੋਗੇ। ਫਿਰ ਅਗਲੇ ਦਿਨ ਹੋ ਗਈ ਗੱਲ ਕਿ ਡਨ ਆ ਰਹੀ ਆ ਫਿਲਮ, ਫਿਰ ਤਾਂ ਮੈਂ ਕਿਹਾ ਹੁਣ ਵਧੀਆ ਤਰ੍ਹਾਂ ਪ੍ਰਮੋਟ ਕਰਨੀ ਫਿਲਮ, ਬਸ ਆ ਗਈ। ਬਸ ਉਹਦੇ ਨਾਲ ਥੋੜਾ ਨੁਕਸਾਨ ਇਹ ਹੋਇਆ ਕਿ ਕਿਤੇ ਨਾ ਕਿਤੇ ਜਿਹੜਾ ਭਾਜੀ ਮੰਡੀਆਂ ਸੀ ਨਾ ਉੱਥੇ, ਬਿਕਾਜ਼ ਟੀਵੀ ਨਿਊਜ਼ ਹੀ ਪਹੁੰਚਦੀ ਹੈ, ਨਿਊਜ਼ ਵਾਲੇ ਤਾਂ ਮੈਂ ਦੇਖਿਆ ਭਾਈ 2 ਦਿਨ ਲੇਟ ਹੈ। ਮੈਂ ਤਾਂ ਟਵਿੱਟਰ ਤੇ 3 ਦਿਨ ਬਾਅਦ ਵੀ ਇਹੀ ਲਿਖੀ ਗਿਆ ਕਿ ਫਿਲਮ ਬੈਨ ਹੋਈ, ਉਹ ਮੈਂ 2-3 ਦਿਨ ਟਵਿੱਟਰ ਤੇ ਇਹੀ ਲਿਖੀ ਗਿਆ ਸਾਰਾ ਜਵਾਬ। ਉਹ ਨਹੀਂ, ਮੈਂ ਕਿਹਾ ਭਰਾਵਾ ਲੱਗ ਗਈ ਆ, ਪਹਿਲੇ ਦਿਨ ਨਹੀਂ ਲੱਗੀ, ਹੁਣ ਲੱਗ ਗਈ ਸਾਡੀ। ਇਹ 2 ਦਿਨ ਪਤਾ ਨੀ ਲੇਟ ਕਿਉਂ ਆ ਭਾਈ, ਇਹਨਾਂ ਨੂੰ ਤਾਂ ਟੀਵੀ ਵਾਲਿਆਂ ਨੂੰ ਤਾਂ ਉੱਤੇ ਦੀ ਆਉਣਾ ਚਾਹੀਦਾ, ਮਤਲਬ ਇਹਨਾਂ ਤਾਂ ਪਹਿਲਾਂ ਪਤਾ ਹੋਣੀ ਚਾਹੀਦੀ ਖਬਰ, ਇਹ ਲੇਟ ਨੇ ਭਾਜੀ ਖਬਰਾਂ ਵਾਲੇ। ਇਹ ਤਾਂ ਸਾਨੂੰ ਦੱਸਦੇ ਵੀ ਤੁਹਾਡਾ ਹੋ ਗਿਆ ਹੈ, ਬਹੁਤ ਜ਼ਿਆਦਾ ਨਿਊਜ਼ ਚੱਲੀ ਕਿ ਨਹੀਂ ਆ ਰਹੀ ਫਿਲਮ, ਨਹੀਂ ਆ ਰਹੀ ਫਿਲਮ। ਚਲੋ ਪਹਿਲਾਂ ਚਲਾ ਲਈ ਠੀਕ ਹੈ ਤੁਸੀਂ, ਕੋਈ ਗੱਲ ਨਹੀਂ ਚਲਾ ਲਓ ਹਨਾ, ਪਰ ਜਦੋਂ ਆ ਗਈ ਆ ਉਦੋਂ ਤਾਂ ਹਟ ਜਾਓ। ਉਹ 2 ਦਿਨ ਬਾਅਦ ਵੀ ਮੈਂ ਟਵਿੱਟਰ ਤੇ ਇਹੀ ਲੜੀ ਗਿਆ, ਮੈਂ ਕਿਹਾ ਯਾਰ ਉਹ ਆ ਗਈ, ਉਹ ਨਾ ਓਏ ਪੁਰਾਣੀਆਂ ਖਬਰਾਂ ਨਾ ਲਾ, ਓਏ ਬਾਸੀ ਖਬਰਾਂ ਨਾ ਲਾ। ਪਤਾ ਨਹੀਂ ਭਾਜੀ ਜਿੱਥੇ ਨਾ ਨਿਊਜ਼ ਦਾ ਬੜਾ ਅਸਰ ਹੁੰਦਾ ਟੀਵੀ ਦਾ, ਅਸੀਂ ਜਿੱਦਣ ਸਕਰੀਨਿੰਗ ਕੀਤੀ ਆ ਨਾ ਮੁਹਾਲੀ, ਹਾਂਜੀ, ਮਤਲਬ ਲਿਫਟ ਦੇ ਵਿੱਚ ਅੰਕਲ ਆਂਟੀ ਮਿਲੇ ਜਿਹੜੇ ਪੈਂਟ ਸ਼ਰਟ ਵਾਲੇ ਅੱਛੇ ਪੜ੍ਹੇ ਲਿਖੇ ਬਜ਼ੁਰਗ ਲੋਕ ਸਨ, ਉਹਨਾਂ ਦਾ ਇਹ ਸੀ ਕਿ ਉਹ ਕਿੱਧਰ ਚੱਲੇ ਹੋ ਬੇਟਾ, ਉਹ ਪਛਾਣ ਲਿਆ ਉਹਨਾਂ ਨੇ, ਤੇ ਅਸੀਂ ਆਖਿਆ ਵੀ ਸਕਰੀਨਿੰਗ ਹੈ ਸਾਡੀ ਜੋੜੀ ਦੀ, ਉਹ ਕਹਿੰਦੇ ਵੀ ਵਾਹ ਆਪ ਦੇ ਸਕਰੀਨਿੰਗ ਕਰ ਰਹੇ ਹੋ ਸਾਡੇ ਲਈ, ਬੈਨ ਕਰਤੀ ਭਾਜੀ, ਇਹ ਖਬਰ ਪਹਿਲੀ ਸੀ, ਇਹ ਸੰਡੇ ਦੀ ਗੱਲ ਆ। ਯੈਸ, ਪਰ ਚਲੋ ਅੱਜ ਜਿਸ ਤਰ੍ਹਾਂ ਦਾ ਵਰਡ ਆਫ ਮਾਊਥ ਹੈ, ਔਰ ਜਿੰਨੇ ਲੰਬੇ ਲੇਖ ਲਿਖੇ ਗਏ ਨੇ ਭਾਜੀ, ਸ਼ੁਕਰ ਭਾਈ, ਸ਼ੁਕਰ ਭਾਈ, ਸ਼ੁਕਰ। ਮੈਂ ਦੱਸਿਆ ਮੇਰੇ ਮੇਰੇ ਡੈਡ ਬਹੁਤ ਘੱਟ ਉਹਨਾਂ ਨੂੰ ਕੋਈ ਫਿਲਮਾਂ ਦਾ ਕੋਈ ਇਦਾਂ ਗੱਲ ਵੀ ਸਾਡੀ ਮਤਲਬ 2 ਦਾ ਪੁਆਇੰਟ ਜੀ ਹੁੰਦੀ ਹੁੰਦੀ ਆ, ਤੇ ਉਹ ਸਵੇਰੇ ਸਵੇਰੇ ਉੱਠੇ, ਹੁਣ ਸੋਮਵਾਰ ਲੱਗੂ ਤੁਹਾਡੀ ਫਿਲਮ, ਲੈ ਸੋਮਵਾਰ ਕਾਹਤੇ ਲੱਗੂਗੀ ਸਾਡੀ ਫਿਲਮ, ਹੈ ਕਹਿੰਦੇ ਉਹ
ਸਟੇ ਲੱਗ ਗਿਆ ਤੁਹਾਡੇ ਤੇ। ਮੈਂ ਕਿਹਾ ਜੀ ਅੱਛਾ, ਤੇ ਪਤਾ ਨਹੀਂ ਕਿਵੇਂ ਹੁਣ ਗੱਲ ਪਹੁੰਚ ਜਾਂਦੀ ਨਾ, ਉਹ ਫੋਨ ਚਲਾਉਂਦੇ ਆ ਬਹੁਤਾ, ਖਬਰਾਂ ਸੁਣਦੇ ਹੁੰਦੇ ਆ। ਹਾਂ ਐਂ ਕਹਿੰਦੇ ਹੁਣ ਸੋਮਵਾਰ ਲੱਗੂ। ਮੈਂ ਕਿਹਾ ਜੀ ਚਲੋ ਠੀਕ ਆ, ਮੈਂ ਬੋਲਿਆ ਨਹੀਂ ਕੁਛ, ਹੁਣ ਪਹਿਲੇ ਮੈਂ ਤਾਂ ਦੁਖੀ ਬਹੁਤ ਸੀ। ਤੇ ਚਲੋ ਰਾਤ ਨੂੰ ਫਿਲਮ ਲੱਗ ਗਈ, ਸਵੇਰ ਨੂੰ ਉੱਠ ਕੇ ਸਭ ਤੋਂ ਪਹਿਲਾਂ ਰਿਵਿਊ ਵੀ ਉਹਨਾਂ ਨੇ ਦਿੱਤਾ ਮੈਨੂੰ। ਅੱਛਾ ਤੇ ਮੈਂ ਸਵੇਰੇ ਬ੍ਰੇਕਫਾਸਟ ਬਣਾ ਰਿਹਾ ਸੀ, ਉੱਪਰੋਂ ਆਏ ਕਹਿੰਦੇ ਫਿਲਮ ਦੀ ਬਹੁਤ ਤਾਰੀਫ ਆ ਬਈ, ਕਹਿੰਦੇ ਫਿਲਮ ਬਹੁਤ ਵਧੀਆ, ਹਾਸੇ ਵੀ ਹੈ ਬਹੁਤ ਸਾਰੇ, ਤੇ ਮਤਲਬ ਇਮੋਸ਼ਨਲ ਵੀ ਹੈ ਫਿਲਮ। ਫਿਲਮ ਦੀ ਲੋਕੀ ਬਹੁਤ ਤਾਰੀਫ ਕਰ ਰਹੇ ਆ, ਕਹਿੰਦੇ ਦਿਲਜੀਤ ਦਾ ਕੰਮ ਵਧੀਆ, ਨਿਮਰਤ ਦੀਆਂ ਅੱਖਾਂ ਬੋਲਦੀਆਂ। ਮੈਂ ਕਿਹਾ ਲੈ ਅੱਛਾ ਬਹੁਤ, ਮੈਂ ਕਿਹਾ ਮੇਰਾ ਤੇਰਾ ਤਾਂ ਠੀਕ ਹੀ ਹੁੰਦਾ, ਕਹਿੰਦੇ ਨਿਮਰਤ ਦੀਆਂ ਅੱਖਾਂ ਬੋਲਦੀਆਂ। ਮੈਂ ਕਿਹਾ ਠੀਕ ਹੈ। ਸੋ ਪਹਿਲਾ ਰਿਵਿਊ ਵੀ ਮੈਨੂੰ ਡੈਡੀ ਨੇ ਦਿੱਤਾ ਸਵੇਰੇ ਉੱਠਦੇ ਸਾਰਿਆਂ, ਪਰ ਉਹਨਾਂ ਤੱਕ ਵੀ ਇਹ ਗੱਲ ਪਹੁੰਚ ਗਈ ਸੀ ਕਿ ਫਿਲਮ ਜਿਹੜੀ ਆ ਉਹ ਨਹੀਂ ਲੱਗ ਰਹੀ। ਸੋ ਨਿਊਜ਼ ਚਲੋ ਹੁਣ ਸਾਰਿਆਂ ਨੂੰ ਪਤਾ ਹੈ ਕਿ ਫਿਲਮ ਜਿਹੜੀ ਆ ਉਹ ਰਿਲੀਜ਼ ਹੋਈ ਹੈ ਇੰਡੀਆ 'ਚ। ਪਹਿਲੇ ਦਿਨ ਨਹੀਂ ਹੋਈ, ਦੂਜੇ ਦਿਨ ਪ੍ਰੋਪਰ ਰਿਲੀਜ਼ ਹੋ ਗਈ, ਤੇ ਬਾਕੀ ਸ਼ੁਕਰ ਆ ਚਲੋ ਆਪਾਂ ਨੂੰ ਕੈਨੇਡਾ ਅਮਰੀਕਾ ਨੇ ਬਚਾ ਲਿਆ। ਹੁਣ ਮੈਂ ਨਾ ਹਰ ਚੀਜ਼ ਰਿਵੀਲ ਕਰਦਾ ਚੰਗਾ ਨਹੀਂ ਲੱਗਦਾ। ਨਹੀਂ ਕਰੋ ਕਰੋ ਭਾਈ ਕਰੋ, ਸਾਰੀਆਂ ਕਰ ਦੇਣੀਆਂ ਤੁਸੀਂ, ਕਰ ਦਿਓ ਕਰ ਦਿਓ। ਓਵਰਸੀਜ਼ ਆਪਣਾ ਹੁਣ ਤੱਕ 18 ਲੱਖ ਹੋ ਚੁੱਕਿਆ ਉਹਨਾਂ ਦਾ ਡਾਲਰ, 18 ਲੱਖ ਡਾਲਰ ਡਾਲਰ ਤੇ 13 ਕਿ ਚੋ ਕਿੰਨਾ ਕਰੋੜ ਹੋ ਜਾਂਦਾ ਬਾਈ 4-5 ਦਿਨ ਚ ਬਾਹਰੋਂ। ਵਾਹ ਇਹ ਇਹ ਸਾਡੇ ਕੋਲ ਨਹੀਂ ਆਉਣਾ, ਕੋਈ ਸਾਨੂੰ ਕੁਝ ਲਾ ਦੇਵੇ ਸਾਡੇ ਤੇ, ਕੋਈ ਖਬਰ ਲਾ ਦੇਵੇ ਤੇ ਸਾਡੇ ਤੋਂ ਬਗੈਰ ਕਰਕੇ, ਇਹ ਸਾਡੇ ਕੋਲ ਨਹੀਂ ਆਉਣਾ। ਅਸੀਂ ਫਿਲਮ ਦੇ ਕਲਾਕਾਰ ਆ ਤੇ ਅਸੀਂ ਡਾਇਰੈਕਟਰ ਕਲਾਕਾਰ ਆ, ਅਸੀਂ ਸਿਰਫ ਆਪਦੀ ਇੱਕ ਫੀਸ ਲਈ ਆ ਬਸ। ਇਹ ਜਿਹੜਾ ਪੈਸਾ ਆ ਰਿਹਾ ਸਾਰਾ ਪ੍ਰੋਡਿਊਸਰਾਂ ਨੂੰ, ਹੋਰ ਕੱਲ ਨੂੰ ਫਿਰ ਸਾਡੇ ਤੇ ਛਾਪਾ ਪਾ ਦੇਵੇ। ਤੁਹਾਡੇ ਲੋਕ ਪੁਆਇੰਟ ਆਫ ਵਿਚਾਰ ਸੁਣਨਾ ਚਾਹੁੰਦੇ ਨੇ। ਨਿਮਰਤ ਜੀ ਦੱਸੋ, ਮੇਰੇ ਤਾਂ ਪਾਪਾ ਨੇ ਨਾ ਪਹਿਲੀ ਵਾਰੀ ਤਾਰੀਫ ਕੀਤੀ ਹੋਣੀ ਆ ਵੀ ਮੇਰਾ ਕੁਛ ਹੋਇਆ, ਜਿੱਦਾਂ ਮੈਂ ਕਈ ਵਾਰੀ ਗਾਣਾ ਭੇਜਦਾ ਤਾਂ ਕਹਿਣਗੇ ਹਾਂ ਠੀਕ ਆ, ਮਤਲਬ ਕਦੀ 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 ਤਾਰੀਫ ਕਰਦੇ ਆ ਕਿਸੇ ਕਿਸੇ ਚੀਜ਼ ਦੀ। ਤੇ ਐਰਕਾ ਫਿਲਮ ਵੇਖ ਕੇ ਉਹਨਾਂ ਨੇ ਤਾਂ ਉਦਣ ਹੀ ਦੇਖੀ, ਫਰਾਈਡੇ ਨੂੰ ਜਿੱਦਣ ਲੱਗੀ ਆ ਰਾਤ ਨੂੰ ਸ਼ੋਅ ਦੇਖ ਲਿਆ। ਮੇਰੇ ਪਾਪਾ ਨੇ ਤਾਰੀਫ ਕੀਤੀ ਕਹਿੰਦੇ ਆ ਫਿਲਮ ਬਹੁਤ ਜਿਆਦਾ ਸੋਹਣੀ ਸੀ। ਮੈਂ ਕਿਹਾ ਬਸ ਪਾਪਾ ਨੂੰ ਪਸੰਦ ਆ ਗਈ, ਹੁਣ ਨੀ ਆਪਾਂ ਕਿਸੇ ਤੋਂ ਪੁੱਛਣਾ ਠੀਕ ਆ। ਸਾਰਿਆਂ ਦੇ ਪਾਪਾ ਦੀ ਗੱਲ ਹੋ ਗਈ ਤੇ ਮੈਂ ਵੀ ਦੱਸ ਦੇਵਾਂ, ਤੁਸੀਂ ਵੀ ਆਪਣੇ ਪਾਪਾ ਦੀ ਗੱਲ ਕਰ ਲਓ ਜੀ, ਮੈਂ ਵੀ ਆਪਣੇ ਡੈਡੀ ਦੱਸ ਦੀ, ਤੁਸੀਂ ਵੀ ਦੱਸ ਦਿਓ ਭਾਈ। ਉਹ ਨਾ ਫੇਸਬੁੱਕ ਤੇ ਉਹਨਾਂ ਨੇ ਪਾਇਆ ਵੀ ਸਾਰੀ ਕਾਸਟ ਦਾ ਸਾਰਿਆਂ ਦਾ ਬਹੁਤ ਸ਼ੁਕਰੀਆ, ਬੜਾ ਧੰਨਵਾਦ ਔਰ ਬੜੀਆਂ ਵਧਾਈਆਂ। ਉਹਨਾਂ ਦੇ ਥੱਲੇ ਐਵੇਂ ਕਿਸੇ ਨੇ ਕਮੈਂਟ ਪਾਇਆ ਕਿ ਹੋਰ ਤੇ ਕਿਸੇ ਰਾਈਟਰ ਦੀ ਤਾਰੀਫ ਕਰਦੇ ਨਹੀਂ, ਆਪਣੇ ਬੱਚੇ ਦੀ ਬੜੇ ਕਰਦੇ। ਤੁਹਾਡਾ ਭਲਾ ਹੋ ਜੇ, ਤੁਹਾਡਾ ਭਲਾ ਹੋ ਜੇ। ਪਰ ਉਹਦੇ ਥੱਲੇ ਫਿਰ ਭਾਜੀ ਇਹ ਫਿਲਮ ਦੀ ਤਾਕਤ ਹੈ ਕਿ ਉਹ ਪਾਪਾ ਨੂੰ ਬੋਲਣ ਦੀ ਲੋੜ ਨਹੀਂ ਪਈ, ਬਟ ਜੋ ਲੋਕਾਂ ਨੇ ਉਹ ਕਿਹਾ ਕਿ ਯਾਰ ਹਨਾ ਵੀ, ਔਰ ਮਾਂ ਬਾਪ ਨੂੰ ਹੱਕ ਹੁੰਦਾ ਹੈ ਜੀ ਆਪਣੇ ਬੱਚੇ ਦੀ 100% ਹੈ ਜੀ 100%। ਹੋਰ ਦੱਸੋ ਕਾਰਨ ਕੀ, ਔਰ ਚਾਹ ਕੀ ਹੁੰਦਾ ਜੀ, ਇਹੀ ਚਾਹ ਹੁੰਦਾ ਜਿੱਦਾਂ ਕੋਈ ਬੰਦਾ ਕਿਸੇ ਦਾ ਅਫਸਰ ਲੱਗਦਾ, ਸਾਡੀ ਅਸੀਂ ਅਫਸਰ ਥੋੜਾ ਲੱਗਣਾ, ਸਾਡੀ ਫਿਲਮ ਲੱਗਣੀ ਹੈ, ਸਾਡੀ ਤਾਂ ਫਿਲਮ ਲੱਗਣੀ ਹੈ। ਤੋ ਚਾਹ ਸਾਨੂੰ ਰੇਟ ਪਤਾ ਬੰਦਾ ਚਾਹ ਦਾ। ਹਾਂ ਭਾਜੀ ਹੋਰ ਉਹਨਾਂ ਦੀਆਂ ਤੇ ਇਹੀ ਖੁਸ਼ੀਆਂ ਨੇ। ਹਾਂਜੀ 100%। ਸੋ ਫਿਲਮ ਵੀ ਇਹੀ ਹੈ ਜੀ ਔਰ ਕਲਾਕਾਰ। ਹਾਂ ਭਾਈ ਇਹ ਹੁਣ ਕੁਦਰਤੀ ਵੇਖੋ ਕਿ ਆਪਾਂ ਆਪਣੇ ਪੇਰੈਂਟਸ ਦੀ ਗੱਲ ਕਰ ਰਹੇ ਜੀ, ਇਹੀ ਫਿਲਮ ਕਲਾਕਾਰਾਂ ਦੇ ਪੇਰੈਂਟਸ ਹੁੰਦੇ ਨੇ, ਬੱਚੇ ਹੁੰਦੇ ਨੇ, ਭੈਣ ਭਰਾ ਹੁੰਦੇ ਨੇ, ਉਹ ਵੀ ਹਿਊਮਨ ਹੁੰਦੇ ਹੈ। ਸੋ ਇਹੀ ਇਸ ਫਿਲਮ ਦੀ ਆਪਣੀ ਦੀ ਗੱਲ ਆ ਕਿ ਮੈਂ ਕਿਤੇ ਕਹਿ ਰਿਹਾ ਸਾਂ ਵੀ ਉਹ ਭੈਣ ਦਾ ਜਿਹੜਾ ਕਿਰਦਾਰ ਹੈ ਆਪਣੇ ਗਾਣੇ ਪਾਸ ਕਰਾਉਣੇ ਆ ਤੇ ਭੈਣ ਕੋਲੋਂ ਕਰਾਉਣੇ ਆ। ਇਹ ਲੋਕਾਂ ਨੂੰ ਏਦਾਂ ਲੱਗਦਾ ਹੁੰਦਾ ਵੀ ਸ਼ਾਇਦ ਕਲਾਕਾਰ ਤਾਂ ਇੱਕ ਰੋਬੋਟ ਹੈ ਸ਼ਾਇਦ, ਹਨਾ
ਵੀ ਉਹਨਾਂ ਦੇ ਕੋਈ ਇਮੋਸ਼ਨਸ ਜਾਂ ਰਿਸ਼ਤੇ ਜਾਂ ਨਹੀਂ ਹੁੰਦੇ, ਇਸ ਲਈ ਉਹ ਬਹੁਤ ਜਲਦੀ ਟਾਰਗੇਟ ਹੋ ਜਾਂਦੇ ਆ, ਬਣਾ ਲਏ ਜਾਂਦੇ ਆ। ਬਟ ਮੈਨੂੰ ਲੱਗਦਾ ਜੀ ਕਿ ਇਹ ਫਿਲਮ ਤੋਂ ਬਾਅਦ ਇੱਕ ਕਲਾਕਾਰਾਂ ਦੇ ਅੰਦਰੂਨੀ ਟੁੱਟ ਭੱਜ ਦੀ ਲੋਕਾਂ ਨੂੰ ਅਹਿਮੀਅਤ ਪਤਾ ਲੱਗੂਗੀ ਔਰ ਉਹਨਾਂ ਬਾਰੇ ਨੌਲੇਜ ਹੋਊਗੀ, ਹਾਂ ਯਾਰ ਇਹ ਵੀ ਇਹਨਾਂ ਤੇ ਵੀ ਅਸਰ ਹੁੰਦਾ ਚੀਜ਼ਾਂ। ਨਹੀਂ 100% ਭਾਈ, ਮੈਂ ਜਿੰਨੇ ਕੁ ਰਿਵਿਊ ਦੇਖਦਾ ਸੀ ਉਹ ਲੋਕੀ ਆਪ ਇਹ ਗੱਲ ਕਹਿ ਰਹੇ ਸੀ ਸਾਰੇ ਕਿ ਇੱਕ ਜਿਹੜੇ ਆਰਟਿਸਟ ਦੀ ਇੱਕ ਹਿਊਮਨ, ਔਰ ਇਸ ਫਿਲਮ ਦੀ ਖੂਬਸੂਰਤੀ ਵੀ ਇਹੀ ਸੀ, ਮਤਲਬ ਇੱਕ ਕਲਾਕਾਰ ਦੀ ਫਿਲਮ ਬਣਨਾ ਇਹ ਤਾਂ ਅਲੱਗ ਵਿਸ਼ਾ ਸੀ, ਪਰ ਜਿਹੜੀ ਜੋੜੀ ਪਰਿਵਾਰਕ ਜੋੜੀ, ਇੱਕ ਹਸਬੈਂਡ ਵਾਈਫ ਦੀ ਜੋੜੀ ਤੇ ਫਿਲਮ ਬਣ ਰਹੀ ਸੀ ਜਿਹੜੀ, ਉਹ ਮੇਰੇ ਲਈ ਖਾਸ ਪਲ ਵੀ ਉਹੀ ਸੀਗੇ ਸਾਰੇ। ਨਹੀਂ ਤਾਂ ਸਟੇਜ ਤੇ ਅਖਾੜੇ ਤੇ ਗਾਉਣਾ ਉਹ ਤਾਂ ਆਪਾਂ ਗਾਉਂਦੇ ਹਾਂ, ਉਹ ਤੇ ਫਿਲਮਾਂ ਉਦਾਂ ਦੀ ਫਿਲਮਾਂ ਬਣਦੀਆਂ ਵੀ ਆ, ਬਟ ਜਿਹੜੀ ਇਹਦੇ ਅਸਲੀ ਕਹਾਣੀ ਸੀਗੀ, ਕੋਈ ਜਿਹੜਾ ਵੀ ਭੈਣ ਕਹਿ ਰਹੀ ਅੰਦਰ ਕੇ ਛੱਡ ਕਿਉਂ ਨਹੀਂ ਦਿੰਦਾ ਤੂੰ ਗਾਉਣਾ, ਤੇ ਉਹ ਦਰਵਾਜ਼ਾ ਖੋਲਦਾ ਤਾਂ ਲੋਕ ਉਹਨੂੰ ਜਿੱਦਾਂ ਵੈਲਕਮ ਕਰਦੇ ਨੇ, ਉਹ ਉਹ ਬੜਾ ਹੀ ਸਿੰਬੋਲਿਕ, ਉਹ ਸਿਰਫ ਕਹਿਣ ਦੀ ਗੱਲ ਨਹੀਂ, ਉਹ ਸਿੰਬੋਲਿਕ ਉਹ ਭਾਜੀ ਉਹ ਸੀਨ ਆ, ਉਹ ਭਾਜੀ ਦਵੰਦ ਸੀ ਅਸਲ ਚ ਕਿ ਅੰਦਰ ਘਰ ਦੇ ਕਹਿ ਰਹੇ ਨੇ ਕਿ ਸਾਡੇ ਲਈ ਛੱਡ ਦੇ, ਪਰ ਜਦੋਂ ਆਰਟਿਸਟ ਬਾਹਰ ਆਉਂਦਾ ਲੋਕਾਂ ਨੂੰ ਵੇਖਦਾ ਤੇ ਉਹ ਜਦੋਂ ਚੀਕਦੇ ਰੌਲਾ ਪਾਉਂਦੇ ਜਾਂ ਵੈਲਕਮ ਕਰਦੇ ਆ ਤੇ ਭੈਣ ਕਹਿੰਦੀ ਹੈ ਕਿ ਹੁਣ ਤੂੰ ਸਾਡਾ ਨਹੀਂ ਰਿਹਾ, ਇਹਨਾਂ ਦਾ ਹੀ ਹੋ ਗਿਆ, ਸੱਚੀ ਗੱਲ। ਸੋ ਉਹ ਬੜਾ ਸਿੰਬੋਲਿਕ ਸੀਨ ਸੀ, ਉਹ ਬਹੁਤ ਵਧੀਆ ਵੱਡੀ ਗੱਲ ਸੀ, ਉਹ ਇੱਕ ਜਿਹੜਾ ਨਾ ਇੱਕ ਦੋਸਤ ਦਾ ਸੀਨ ਸੀ ਉਹ ਵੀ ਕੱਢਿਆ ਨਿੰਮ ਜੀ, ਇੱਕ ਦੋਸਤ ਦਾ ਸੀਨ ਸੀਗਾ ਰਾਤ, ਹਾਂ ਉਹ ਵੀ ਕੱਢ ਦਿੱਤਾ ਗਿਆ ਫਿਲਮ ਦੇ ਵਿੱਚ, ਉਹ ਬੜਾ ਵੱਡਾ ਸੀਨ, ਉਹ ਬਹੁਤ ਵੱਡਾ ਸੀਨ ਹੈ ਭਾਈ, ਉਹ ਬਹੁਤ ਵੱਡਾ ਬੜਾ ਸਿੰਬੋਲਿਕ ਸੀਨ ਸੀ ਭਾਈ, ਉਹ ਹੁਣ ਮੈਨੂੰ ਲੱਗਦਾ ਪਾਉਣਾ ਚਾਹੀਦਾ ਸੀ, ਹੁਣ ਸਮਝ ਆਉਣੀ ਸੀ ਲੋਕਾਂ ਨੂੰ, ਬੱਚੇ ਨੂੰ ਗੱਲ ਆਂਦਾ ਨਾ ਆ ਕੇ ਆਪਾਂ ਪਾਇਆ ਕਿ ਹੁਣ ਤੇਰਾ ਪਾਪਾ ਤਕੜਾ ਹੋ ਗਿਆ ਹੁਣ ਆਪਾਂ ਡਰ ਕੇ ਨੀ ਗਾਉਣਾ, ਉਹ ਗੱਲ ਆ ਗਈ ਕਿ ਜੀ ਕਲਾਕਾਰ ਵੀ ਕਲਾਕਾਰ ਚੱਲਦਾ ਵੀ ਹੈ ਪਰ ਕਲਾਕਾਰ ਨਾ ਕਦੇ ਧੌਣ ਨਹੀਂ ਸੁੱਟਦਾ, ਅਖੀਰ ਤੇ ਕਲਾਕਾਰ ਅੱਖ ਚ ਅੱਖ ਪਾ ਕੇ ਵਿੰਦਾ ਹੈ ਔਰ ਕਲਾਕਾਰ ਹਾਨੀ ਤੋਂ ਡਰਦਾ ਹੈ, ਉਹ ਗੱਲ ਵਧੀਆ। ਮੈਂ ਆਪਣਾ ਦੱਸ ਦਿੰਦਾ, ਮੇਰਾ ਫੇਵਰੇਟ ਮੂਮੈਂਟ ਕਿਹੜਾ ਨਿੱਕਾ ਜਿਹਾ ਮੂਮੈਂਟ ਸ਼ਾਇਦ ਧਿਆਨ ਨਾ ਜਾਂਦਾ ਹੋਵੇ, ਜਿਹੜਾ ਉਸ ਰਾਤ ਜਦੋਂ ਚਿੱਠੀ ਆਉਂਦੀ ਹੈ ਤੇ ਜਿਹੜਾ ਤੁਹਾਡਾ ਕਰੈਕਟਰ ਜਿਹੜਾ ਉਹ ਥੈਲੇ ਚ ਭਾਜੀ ਸਬਜ਼ੀਆਂ ਲੈ ਕੇ ਆਉਂਦਾ ਨਾ, ਉਹ ਮੈਨੂੰ ਪਰਸਨਲੀ ਪਸੰਦ ਹੈ ਕਿ ਕਲਾਕਾਰ ਹਨਾ ਏਦਾਂ ਨਹੀਂ ਦਿਖਾਉਂਦੇ ਲੋਕ, ਨਹੀਂ ਦਿਖਾਉਂਦੇ, ਸਹੀ ਗੱਲ ਹੈ, ਉਹ ਸੀਨ ਹੀ ਬੜਾ ਪਿਆਰਾ ਜਿਹੜਾ ਮੁਕੀ ਜੀ ਗੱਲ, ਹਾਂ ਬਹੁਤ ਵਧੀਆ ਸੀਨ ਸੀ, ਉਹ ਸ਼ੂਟ ਵੀ ਬਹੁਤ ਸੰਦੀਪ ਭਾਜੀ ਨੇ ਬੜਾ ਵਧੀਆ ਕੰਮ ਕੀਤਾ ਹੈ, ਬਹੁਤ ਵਧੀਆ ਭਾਜੀ, ਕੋਈ ਆਸਪੈਕਟ ਹੀ ਨਹੀਂ ਫਿਲਮ ਦਾ ਜਿਹਦੇ ਚ ਕਿਸੇ ਬੰਦੇ ਨੇ ਜਾਨ ਨਾ ਲਾਈ ਹੋਵੇ, ਈਵਨ ਸਾਡੇ ਆਰਟ ਡਾਇਰੈਕਟਰ, ਈਵਨ ਆਰਟ ਕਾਸਟਿਊਮ ਬੈਕਗ੍ਰਾਉਂਡ ਮਿਊਜ਼ਿਕ ਟੂ ਸਕੂਲ ਭਾਜੀ, ਹਾਂ ਹਾਂ ਰਾਜ ਉਹਨਾਂ ਤੋਂ ਬਿਨਾਂ ਤਾਂ ਬਿਨਾਂ ਨਹੀਂ ਸਾਜੀ ਫਿਲਮ, ਸੱਚੀ ਗੱਲ ਹੈ, ਹੈਪੀ, ਹਾਂ ਇਹ ਦੋ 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 ਪਿੱਲਰ ਸਨ ਬਹੁਤੇ, ਉਹ ਜਦੋਂ ਇੱਕ ਵਾਰੀ ਤਿਆਰ ਹੋ ਗਏ ਤਾਂ ਦੋ ਪਿੱਲਰ ਜਿਹੜੇ ਮੇਰੇ ਸਾਹਮਣੇ ਬੈਠੇ ਆ, ਤੇ ਚਾਰ ਪਿੱਲਰਾਂ ਦੀ ਫਿਲਮ ਹੈ, ਚਾਰ ਚਾਰ ਸਾਲ ਵੀ ਲੱਗੇ ਭਾਈ, ਚਾਰ ਸਾਲ ਵੀ ਲੱਗੇ, ਚਾਰ ਸਾਲ ਲੱਗੇ ਫਿਲਮ ਬਣਨ ਨੂੰ ਔਰ ਉਸ ਤੋਂ ਪਹਿਲਾਂ ਪਤਾ ਨਹੀਂ ਤੁਸੀਂ ਕਦੋਂ ਦੀ ਇਹ ਕਹਾਣੀ ਨੂੰ ਬਣਾ ਰਹੇ ਹੋ, ਹਾਂ ਭਾਜੀ 2011 ਚ ਆਈਡੀਆ ਆਇਆ ਸੀ, 2011 12 2011 ਆਈਡੀਆ ਆਇਆ ਸੀ, ਚਾਰ ਸਾਲ ਬਣਨ ਨੂੰ ਲੱਗੇ, 2023 ਚ ਫਿਲਮ ਰਿਲੀਜ਼ ਹੋਈ, 12 ਸਾਲ 12 ਸਾਲ ਤੁਸੀਂ ਇਸ ਸਬਜੈਕਟ ਦੇ ਨਾਲ ਰਹੇ ਭਾਜੀ, ਹਨਾ ਕਈ ਵਾਰੀ ਸਾਲ ਦੋ ਸਾਲ ਬਾਅਦ ਬੰਦੇ ਦੀ ਜੱਜਮੈਂਟ ਨੂੰ ਪਤਾ ਲੱਗਦਾ ਨੀ ਕੀ ਹੋ ਰਿਹਾ, ਸੋ ਵੱਡੀ ਗੱਲ ਸੀ, ਬਹੁਤ ਵੱਡੀ ਗੱਲ ਸੀ, ਨਿਮਰ ਜੀ ਨਿਮਰ ਜੀ ਤਾਂ ਬਿਊਟੀ ਕੁਈਨ ਆ, ਉਹ ਐਂ ਬੈਠੀ ਨਾ, ਨਹੀਂ ਤੇ ਤਾਂ ਦੋ ਸਿਆਣੇ ਬੋਲ ਰਹੇ ਹਨ, ਸੁਣੋ ਸਿਆਣੇ ਸੁਣੇ ਨਹੀਂ ਆ, ਬਸ ਉਹੀ ਫੀਲਿੰਗ ਆ, ਨਹੀਂ ਬੋਲ ਬੋਲ ਤੁਹਾਨੂੰ ਸੁਣਨਾ ਚਾਹੁੰਦੇ ਨੇ ਔਰ ਮੈਨੂੰ ਤਾਂ ਲੱਗਦਾ ਕਿ ਜੇ ਆਪਾਂ ਆਪਾਂ ਕਿਸੇ ਦਾ ਫਿਲਮ ਦਾ ਯਾਨੀ ਟਾਈਮ ਤਾਂ ਨਹੀਂ, ਬੰਦਾ ਕਹਿੰਦਾ ਮੈਂ ਫਿਲਮ ਵੇਖਣ ਜਾਣੀ, ਸੋ ਪਰ ਵਧੀਆ ਲੱਗਾ ਅੱਜ, ਔਰ ਪਤਾ ਕੀ ਹੈ ਭਾਜੀ ਫਿਲਮ ਉਹੀ ਚਲੋ ਸਾਰੀਆਂ ਹੀ ਵਧੀਆ ਬਣਦੀਆਂ ਨੇ, ਬਟ ਚੰਗਾ ਉਦੋਂ ਲੱਗਦਾ ਜਦੋਂ ਫਿਲਮ ਨਾਲ ਜੁੜਿਆ ਹਰ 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 ਸ਼ਖਸ ਸ਼ਖਸ ਜਦੋਂ ਆਪਣੀ ਮਿਹਨਤ ਦਾ ਮੁੱਲ ਉਹਨੂੰ ਮਿਲ ਜਾਂਦਾ ਹੈ ਔਰ ਖੁਸ਼ ਹੈ ਜਦੋਂ, ਉਹ ਸਾਡੇ ਲਈ ਬੜਾ ਸੈਟਿਸਫੈਕਟਰੀ ਮੂਮੈਂਟ ਆ ਕਿ ਯਾਰ, ਕਿਉਂਕਿ ਹਰ ਵਾਰੀ ਸ਼ਾਇਦ ਉੱਥੋਂ ਤੱਕ ਨਹੀਂ ਪਹੁੰਚਦੀ ਦੀ ਗੱਲ, ਇਹ ਫਿਲਮ ਦੇ ਸਾਨੂੰ ਸਾਨੂੰ ਹਰ ਬੰਦਾ ਸੋਚਦਾ ਤਾਂ ਇਹਦੀ ਹੁੰਦਾ, ਪਰ ਇਸ ਫਿਲਮ ਨੇ ਜੋ ਸੋਚਿਆ ਉਹ ਉਹ ਪਾਇਆ ਉਹ ਦਿੱਤਾ ਸਾਨੂੰ, ਬਿਲਕੁਲ ਭਾਈ ਜਿਨ੍ਹਾਂ ਨੇ ਜੋੜੀ ਦੇਖੀ ਉਹਨਾਂ ਦਾ ਧੰਨਵਾਦ।
ਜਿਨ੍ਹਾਂ ਨੇ ਹਾਲੇ ਨਹੀਂ ਦੇਖੀ ਉਹ ਜ਼ਰੂਰ ਦੇਖ ਕੇ ਆਓ। ਇਦਾਂ ਦੀ ਫਿਲਮ ਮੈਨੂੰ ਲੱਗਦਾ ਵਾਰ ਵਾਰ ਅਟੈਂਪਟ ਕਰਨਾ ਵੀ ਟਫ ਹੈ ਕਿਉਂਕਿ ਫਿਲਮਾਂ ਟਫ ਹੁੰਦੀਆਂ ਦੁਬਾਰਾ ਨਹੀਂ ਬਣਦੀਆਂ ਭਾਜੀ। ਜੇ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖ ਕੇ ਆਓ। ਮੈਨੂੰ ਲੱਗਦਾ ਇੱਕ ਸ਼ਾਇਦ ਇੱਕ ਇਹ ਵੀ ਗੱਲ ਹੈ ਕਿ ਫਿਲਮ ਬਣਾਈ ਪੂਰੀ ਐਂਟਰਟੇਨਮੈਂਟ ਹੀ ਹੈ ਕਿ ਫਸਟ ਹਾਫ ਤਾਂ ਮੈਨੂੰ ਲੱਗਦਾ ਨਹੀਂ ਕੋਈ ਏਦਾਂ ਦਾ ਮੂਮੈਂਟ ਆਊਗਾ ਵੀ ਬੰਦਾ ਵੀ ਕੋਈ ਡਲ ਮੂਮੈਂਟ ਤਾਂ ਹੈ ਹੀ ਨਹੀਂ ਮਿਲਾ ਫਿਲਮ ਚ ਵੈਸੀ। ਔਰ ਇਹ ਕੋਸ਼ਿਸ਼ ਕੀਤੀ ਜੋੜੀ 2 ਨਹੀਂ ਆਉਣੀ ਬਾਈ ਜੀ, ਇਹ ਜੋੜੀ ਇਹ ਕੋਈ ਕਹਾਣੀ ਹੈ ਏਦਾਂ ਦੀ, ਇਹ 2-3-4 ਵਾਲੀ ਕਹਾਣੀ ਨਹੀਂ ਹੈਗੀ। 2 ਨਹੀਂ ਬਣ ਸਕਦਾ, ਉਹ ਜੋੜੀ ਦਾ ਕੋਈ ਹੋਰ ਚੱਕਰ ਚੱਲ ਜਾਵੇ, ਦੈਟਸ ਅ ਡਿਫਰੈਂਟ। ਇਹ ਗੱਲ ਤਾਂ ਉਹਦਾ ਠੀਕ ਲੱਗੀ ਮੈਨੂੰ, ਹੁਣ ਪਹਿਲੇ ਹੱਲੇ ਨਹੀਂ ਠੀਕ ਲੱਗੀ, ਪਹਿਲੇ ਹੱਲੇ ਮੈਨੂੰ ਲੱਗਾ ਵੀ ਇਹ ਕਹਾਣੀ ਤਾਂ ਹੋਊਗੀ, ਪਰ ਹਾਂ ਉਹ ਜੋੜੀ ਕੁਛ ਹੋਰ ਵੀ ਕਰ ਸਕਦੀ। ਜੋੜੀ 2 ਪਲੀਜ਼ ਬ੍ਰੋ। ਹਾਂਜੀ ਬਾਈ ਜੋੜੀ 2 ਹਮਨ ਗੱਲ ਤੋਂ ਠੀਕ ਲੱਗੀ, ਪਹਿਲਾਂ ਨਹੀਂ ਠੀਕ ਪਰ ਆਹ ਗੱਲ ਤਾਂ ਠੀਕ ਹੈ। ਜੋੜੀ ਕਿਸੇ ਹੋਰ ਪ੍ਰੋਫੈਸ਼ਨ ਚ ਵੀ ਤਾਂ ਹੋ ਸਕਦੀ ਹੈ। ਅੰਗਰੇਜ਼ੀ ਬਹੁਤ ਸਿੱਖਦੀ ਨਾ ਨਿਮਰਤ। ਚਲ ਸੁਣਾ ਦੇ ਨਾ, ਇਦਾਂ ਆਈਡੀਆ ਮਿਲ ਜਾਂਦੇ ਫਿਲਮਾਂ ਦੇ ਹਨਾ ਜੀ। ਆਉਂ ਠੀਕ ਲੱਗੀ ਗੱਲ ਬੰਦੇ, ਛੱਲਾ ਮੁੜ ਕੇ ਨਹੀਂ ਆਇਆ ਮੈਨੂੰ, ਇਦਾਂ ਹੀ ਕਿਸੇ ਕਮੈਂਟ ਤੋਂ ਆਈਡੀਆ ਆਇਆ ਸੀਗਾ। ਓ ਵਾਹ ਵਾਹ, ਜੋੜੀ 3 ਆ, ਜੋੜੀ 2 ਤਾਂ ਹਲੇ ਬਣੀ ਨਹੀਂ। ਥੈਂਕ ਯੂ ਜੀ ਨਿਮਰਤ ਜੀ, ਆਓ ਆਓ ਨਿਮਰਤ ਜੀ ਚੱਕੋ ਬੋਲੀ ਭਾਈ, ਕਮੈਂਟ ਹੀ ਪੜ ਲਓ ਤੁਸੀਂ ਆ ਮਿਲਾ, ਜਦ ਤੱਕ ਨਿਮਰ ਜੀ ਸੋਚਦੇ ਹਾਂ ਮੈਂ ਤਾਂ ਕਮੈਂਟ ਮੈਂ ਤਾਂ ਨਾਲ ਦੇ ਨਾਲ ਪੜ ਲਵਾਂ। ਹਾਂ ਤੁਸੀਂ ਪੜ ਲਓ ਪਲੀਜ਼। ਹੈਲੋ ਜੀ, ਲਵ ਯੂ ਭਾਜੀ, ਲਵ ਯੂ ਵੀਰੇ। ਫਿਲਮ ਦੇਖੀ ਤੁਸੀਂ? ਨਹੀਂ ਦੇਖੀ ਤਾਂ ਜਾ ਕੇ ਦੇਖ ਕੇ ਆਓ। ਕੋਹਲੀ ਆ ਗਿਆ, ਖੜੋ ਜੀ, ਮੈਂ ਨਾ ਤੁਸੀਂ 2 ਮਿੰਟ ਗੱਲ ਕਰੋ ਭਾਜੀ। ਕੋਹਲੀ ਨਾ ਉਹ ਲੈਣ ਗਿਆ ਸੀ, ਫਰੂਟ ਲੈਣ ਗਿਆ ਸੀ, ਆ ਗਿਆ ਐਕਸੀਡੈਂਟ। ਠੀਕ ਹੈ, ਹਾਂ ਜੀ ਨਿਮਰ ਜੀ ਤੁਸੀਂ ਕਮੈਂਟ ਹੀ ਪੜ ਲਓ, ਮੇਰੇ ਕੋਲ ਆ ਨਹੀਂ ਰਹੇ। ਜੋੜੀ ਫਿਲਮ ਜੋੜੀ ਫਿਲਮ ਕੰਪਲੀਟ ਪੈਕੇਜ, ਹਾਂਜੀ ਜੀ, ਇਹ ਸਾਰਾ ਕੁਝ ਹੀ ਹੈਗਾ ਫਿਲਮ ਚ। ਕਾਮੇਡੀ ਵੀ ਬਹੁਤ ਆ, ਫੈਮਿਲੀ ਰੈਂਟ ਦਾ ਜਾਮਣਾ ਹੈਗਾ, ਪਰਿਵਾਰ ਨਾਲ ਦੇਖੋ। ਓਕੇ, ਜਾਮਣਾ ਲੈਂਗੁਏਜ ਜਾਮਣਾ ਜਾਮਣਾ ਹੀ ਜਾਮਣਾ ਸੀ ਚੱਲ ਜਾਮਣ ਭਾਈ ਬਹੁਤ ਵਧੀਆ ਫਰੂਟ ਆ। ਜਾਮਣਾ ਆ ਗਈਆਂ, ਖਾਧੀਆਂ ਨੇ ਵੀਰ ਜੀ? ਨਹੀਂ ਹੱਲੇ ਨਹੀਂ। ਜਾਮਣ ਜਾਮਣਾ ਦਾ ਬਹੁਤ, ਮੇਰੀ ਤਾਂ ਫੇਵਰਿਟ ਆ ਜਾਮਣਾ। ਭਾਜੀ ਉਦਾਂ ਵੀ ਲਾਹੇਵੰਦ ਵੀ ਬਹੁਤ ਆ, ਉਹ ਉਦਾਂ ਵੀ ਸ਼ੂਗਰ ਸ਼ਾਕਰ ਦੇ ਮਰੀਜ਼ਾਂ ਨੂੰ ਵਧੀਆ ਕਹਿੰਦੇ। ਅੱਛਾ ਜੀ, ਬਹੁਤ ਤਾਂ ਸਵਾਲ ਬਹੁਤ ਆਦੀ। ਇੱਕ ਮੈਨੂੰ ਕੋਈ ਕਿਹਨ ਦੱਸਿਆ ਜੀ, ਕਹਿੰਦੇ ਜੇ ਬਾਲ ਬੂਲ ਤੁਹਾਡੇ ਅੰਦਰ ਚੱਲ ਜਾਵੇ ਉਦਾਂ ਨਹੀਂ ਗਲਦਾ, ਜਾਮਣ ਗਾਲ ਦਿੰਦੇ। ਅੱਛਾ, ਤੇ ਮਾਇਆ ਦਾ ਹਰ ਸੀਜ਼ਨ 'ਚ ਜਾਮਣ ਉਡੀਕਦਾ ਹੁੰਦਾ ਸਾਡਾ ਆਪਣੀ ਜਾਮਣ। ਅੱਛਾ ਓਕੇ, ਯੈਸ ਦਲਜੀਤ ਭਾਈ ਕਮੈਂਟ ਪੜ ਰਹੇ ਸੀ। ਅਲੈਕਸਾ ਭਾਬੀ ਕਿਵੇਂ? ਅਲੈਕਸਾ ਭਾਬੀ ਬਹੁਤ ਵਧੀਆ ਭਾਈ ਜੀ। ਆਈ ਵਾਚਡ ਯੂਰ ਪਿਕਚਰ ਜੋੜੀ, ਇਟ ਵਾਸ ਅੰਗਰੇਜ਼ੀ, ਮਾਈ ਗੋਡ ਇਟ ਵਾਸ ਫੈਬ ਫੈਬ, ਪਤਾ ਕੀ ਹੁੰਦਾ, ਫੈਬਲਸ। ਗੋਡ ਬਲੈਸ ਯੂ ਦਿਲਜੀਤ, ਨਿਮਰਤ ਜੀ, ਹਾਂਜੀ, ਥੈਂਕ ਯੂ ਜੀ, ਥੈਂਕ ਯੂ ਗਾਇਜ਼, ਥੈਂਕ ਯੂ ਜਿਨ੍ਹਾਂ ਨੇ ਦੇਖ ਲਈ ਫਿਲਮ। ਨਿਮਰਤ ਜੀ, ਅੰਬਰ ਜੀ, ਦਿਲਜੀਤ ਜੀ, ਇੰਨੇ ਜੀ ਵੀਰ ਨੂੰ ਦੱਸੋ ਜੀ ਬਾਹਰ ਦੇਖਣ ਚੱਲੇ ਹੈ, ਦੇਖਣ ਚੱਲੇ? ਦੇਖੋ ਦੇਖੋ ਸਾਡੀਆਂ ਗੱਲਾਂ ਨਾ ਸੁਣੋ, ਅਸੀਂ ਤਾਂ ਐਵੇਂ ਲੱਗੇ, ਤੁਸੀਂ ਆਪਦਾ ਇੰਜੋਏ ਕਰੋ, ਫਿਲਮ ਦੇਖੋ। ਪੜ੍ਹਦਾ ਜੀ ਹੋਰ ਭਾਜੀ, ਮੇਰੀਆਂ ਫੇਵਰੇਟ ਅੱਜ ਕੀ ਨਾਮ ਲੈ ਦਿਓ, ਆਈ ਵਾਚ ਜੋੜੀ ਵਿਦ ਮਾਈ ਫੈਮਿਲੀ ਬ੍ਰਦਰ। ਥੈਂਕ ਯੂ ਗਾਇਜ਼, ਜਿਹੜੇ ਆਪਣੀ ਫੈਮਿਲੀ ਨਾਲ ਫਿਲਮ ਦੇਖ ਰਹੇ ਆ। ਫੈਮਿਲੀ ਫਿਲਮ ਆ, ਇੱਕ ਨਹੀਂ ਫਿਲਮ ਚ ਮੂਮੈਂਟ, ਕੋਈ ਗੱਲ, ਕੋਈ ਸੀਨ, ਕੋਈ ਇਹੋ ਜਿਹਾ ਨਹੀਂ ਕਿ ਜਿਹਦੇ ਨਾਲ ਤੁਹਾਡੀ ਫੈਮਿਲੀ ਨੂੰ ਕੋਈ ਗਾਣਾ, ਕੋਈ ਸ਼ਬਦ ਕਿ ਜਿਹਦੇ ਨਾਲ ਕੋਈ ਔਕਵਰਡ ਫੀਲਿੰਗ ਆਵੇ। ਓਏ ਹੋਏ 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 ਹੋਏ, ਉਹ ਜਾਮਣ ਦਾ ਸਹਿਜ ਹੋਏ, ਕੀ ਬਾਤ ਹੈ, ਜਾਮਣਾ ਮੰਗਾਓ ਇੱਥੇ ਨਿਮਰਤ ਜੀ, ਜਿੱਥੇ ਤੁਸੀਂ ਆਏ ਜਾਮਣਾ ਬਹੁਤ ਵਧੀਆ। ਇਹ ਜਾਮਣ ਦਾ ਸਹਿਜ ਜਿਹੜਾ ਨਾ ਭਾਜੀ, ਇਹ ਜਾਮਣ ਦਾ ਸਹਿਜ ਨਿਮਰਤ ਦੀ ਅੱਖ ਜਿੱਡਾ ਹੈ। ਫਿਰ ਅੱਖ ਆ ਕੀਤੀ ਗੱਲ ਭਾਜੀ, ਆ ਨਿਮਰਤ ਦੀ ਅੱਖ ਜਿੱਡਾ ਜਾਮਣ ਦਾ, ਹੁਣ ਮੈਂ ਰਹਿਣ ਦਾ ਬਾਅਦ ਹੀ ਖਾਣਾ ਫਿਰ। ਤੋਤਲੀਆਂ ਭਾਜੀ, ਤੋਤਲੇ ਨਿਮਰਤ, ਤੋਤਲੇ ਕਿਹਾ, ਅੱਖਾਂ ਤੋਤਲੀਆਂ ਨੇ, ਤੁਸੀਂ ਤਾਂ ਆਪ ਤੇ ਬੋਲ ਸਕਦੇ ਆ। ਖੈਰ ਫਿਲਮ ਚ ਤੋਤਲੀਆਂ, ਉਹ ਤਾਂ ਇਹਦੇ ਉੱਪਰ ਹੀ ਪਈ ਹੁੰਦੀ ਗੱਲ ਸਾਰੀ, ਇਹਦੀ ਅੱਖਾਂ ਤੇ ਭਾਜੀ। ਹਾਂ
ਤੁਹਾਡੀ ਫਿਲਮ 'ਚ ਸੋਹਣੀ ਅੱਖਾਂ ਵਾਲੇ ਮੁੰਡੇ ਆ। ਹਾਂ ਕੀਤੀ ਕੀਤੀ, ਤੂੰ ਗੁੱਸਾ ਕਦੇ ਕਰਦੀ? ਮੈਂ ਕਿਹਾ ਸਾਨੂੰ ਤਾਂ ਨਾ ਵੀ ਤੁਸੀਂ ਕਹੀ ਜਾ ਰਹੇ, ਮੈਂ ਵੀ ਕਿਹਾ ਹੋਇਆ ਫਿਲਮ 'ਚ। ਨਹੀਂ ਨਹੀਂ ਕਿਹਾ ਕਿਹਾ ਕਿਹਾ, ਬਿਲਕੁਲ ਤੂੰ ਛੱਡੀ ਥੋੜੀ ਕੋਈ ਗੱਲ ਕਹਿਣ, ਕਸਰ ਕੋਈ ਛੱਡੀ। ਸੀਨ ਮੈਨੂੰ ਬਹੁਤ ਸੋਹਣਾ ਲੱਗਦਾ ਸਿਨੇਮੇ। ਅੱਛਾ ਥੋੜਾ ਲੱਗਾ ਜਿਹੜਾ ਸੀ ਸਿਨੇਮਾ ਦੇਖ ਕੇ ਨਿਕਲੇ ਆ। ਹਾਂ ਉਹ ਸੀਨ ਬਹੁਤ ਸੋਹਣਾ। ਇੰਟਰਵਲ ਤੋਂ ਬਾਅਦ ਵੀ ਮੈਂ ਕਹਿੰਦਾ ਮੇਰਾ ਸੀਨ ਨਾ ਪਾਇਓ, ਇੰਟਰਵਲ ਤੋਂ ਬਾਅਦ ਲੋਕ ਮਸੀਂ ਬਹਿੰਦੇ ਹੀ ਹੁੰਦੇ ਹਨਾ ਜੀ, ਪਰ ਉਹ ਪਹਿਲਾ ਸੀਨ ਜਿਸ ਦਿਨ ਮੈਂ ਗਈ ਫਿਲਮ ਦੇਖਣ ਉਸ ਦਿਨ ਇੰਟਰਵਲ ਹੋ ਗਿਆ ਤੇ ਉਹ ਉਸ ਤੋਂ ਬਾਅਦ ਸਿਨੇਮੇ ਵਾਲਾ ਸੀਨ ਸ਼ੁਰੂ ਹੋ ਗਿਆ। ਹਲੇ ਕਈ ਜਾਣੇ ਬਾਹਰ ਸੀਗੇ, ਮੈਂ ਤਾਂ ਸੀਨ ਨਾਲ ਘੱਟ ਤੇ ਆ ਜਾ, ਮੇਰੀ ਤਾਂ ਜਾਨ ਨਿਕਲੇ, ਮੈਂ ਕਿਹਾ ਆ ਜਾਓ ਅੰਦਰ, ਆ ਜਾਓ ਸੀਨ ਸ਼ੁਰੂ ਹੋ ਗਿਆ। ਐਦਾਂ ਹੁੰਦੀ ਆ, ਹਾਂ ਐਦਾਂ ਹੁੰਦੀ ਬੰਦਾ ਨਾ, ਮੈਂ ਤਾਂ ਹੀ ਨਹੀਂ ਮੈਂ ਇੱਕ ਇੱਕ ਜਿਹੜਾ ਸਕਰੀਨਿੰਗ ਦੇ ਵਿੱਚ ਨਾ ਭਾਈ, ਜਿਹੜਾ ਉਹ ਵਿੱਚ ਜਦੋਂ ਸਕਰੀਨਿੰਗ ਰੱਖ ਲੈਂਦੇ ਆ ਤੇ ਮਹਿਮਾਨ ਨਵਾਜ਼ੀ ਕਰਨੀ ਹੁੰਦੀ ਨਾ ਬੰਦੇ ਨੇ, ਹਾਂਜੀ ਹਾਂਜੀ, ਤੇ ਵਿੱਚ ਜਿਹੜਾ ਕੋਕ ਤੇ ਉਹ ਵੰਡ ਨਹੀਂ ਵਰਦੇ ਹੁੰਦੇ ਫੁੱਲੇ ਜੇ, ਉਹ ਵੀ ਤੰਗ ਕਰਦੇ ਆ ਔਰ ਲੋਕ ਬੜੀ ਬੇਸ਼ਰਮੀ ਨਾਲ ਡਿਸਕਸ ਕਰ ਰਹੇ ਨੇ, ਨਹੀਂ ਦੋ ਦੇ ਦੇ ਇੱਕ ਦੇ ਦੇ, ਪਤਾ ਕਿਹਦੇ ਇਹ ਫਿਲਮ ਦੇਖ ਲਓ। ਹਾਂ ਨਹੀਂ ਉਹ ਜਿਹਨਾਂ ਨੇ ਬਣਾਈ ਹੁੰਦੀ ਭਾਈ ਉਹਨਾਂ ਨੂੰ ਇਦਾਂ ਹੁੰਦਾ, ਪਰ ਚਾਹ ਨਿਕਲਦੀ ਜਿਹੜਾ ਦੇਖਣ ਆਏ ਹੋ ਸਿਰਫ ਆਪਣੇ ਇੰਜੋਇਮੈਂਟ ਲਈ, ਹਾਂ ਉਹਨੇ ਦੇਖਣਾ ਹੁੰਦਾ, ਉਹਨੇ ਸਾਰਾ ਕੁਝ, ਉਹਨਾਂ ਨੇ ਕੋਕ ਵੀ ਇੰਜੋਏ ਕਰਨਾ, ਉਹਨਾਂ ਨੇ ਆਪਣੇ ਹਾਂ ਫੋਨ ਵੀ ਇੰਜੋਏ ਕਰਨੇ ਆ, ਪਰ ਭਾਈ ਉਹ ਮੈਂ ਗੱਲ ਕਰਦਾ ਸਕਰੀਨਿੰਗ ਵਾਲਿਆਂ ਦੀ, ਜਿਹੜੇ ਬੁਲਾਏ ਵੀ ਆਪਾਂ ਹੁੰਦੇ ਆ, ਹਾਂ ਜਿਹੜੇ ਬੁਲਾਏ ਵੀ ਆਪਾਂ ਹੀ ਹੁੰਦੇ ਆ, ਜਿਹਨਾਂ ਨੇ ਕੋਕ ਵੀ ਆਪਾਂ ਹੀ ਕੀਤਾ ਹੁੰਦਾ ਪ੍ਰਬੰਧ। ਮੈਨੂੰ ਨਿਮਰਤ ਦਾ ਜਿਹੜਾ ਬਹੁਤ ਸੋਹਣਾ ਸੀਨ ਲੱਗਾ ਫਿਲਮ ਚ, ਉਹ ਜਿਹੜਾ ਵਿਆਹ ਵਾਲਾ ਹੈ, ਉਹ ਇਰਾਦਾ ਤਾਂ ਪੁੱਛਿਆ ਨੀ, ਉਹ ਮੈਨੂੰ ਬਹੁਤ ਪਸੰਦ ਆ, ਮੈਨੂੰ ਲੱਗਦਾ ਸੀ ਕਿ ਉਹ ਸੀਨ ਕਿ ਉਹ ਕਹਿੰਦੇ ਕਿ ਮੇਰਾ ਇਰਾਦਾ ਤੇ ਪੁੱਛ ਲੈਣਾ ਸੀ, ਤੇ ਪੁੱਛਿਆ ਨਹੀਂ ਪੁੱਛਿਆ, ਉਹ ਬਹੁਤ ਅੱਛਾ ਕੀਤਾ, ਵਧੀਆ ਸੀ। ਮੈਂ ਉਹ ਮੈਨੂੰ ਵਧੀਆ ਲੱਗਦਾ ਜਦੋਂ ਕਹਿੰਦੀ ਮੈਂ ਨੀ ਕਿਸੇ ਹੋਰ ਦੀ ਚੁੰਨੀ ਲੈਣੀ, ਮੈਨੂੰ ਜਦ ਜਾਂ ਤੈਨੂੰ ਐ ਕਰਕੇ ਲੈ ਕੇ ਦਿਓ ਤੇ ਜਾਂ ਮੈਂ ਨੀ ਜਾਣਾ ਪ੍ਰੋਗਰਾਮ ਜਿਹਦਾ ਕਰਦੇ ਉਹ ਇਦਾਂ ਦੀ। ਚੁੰਨੀ ਰੰਗ ਵਾਲਾ ਸੀਨ ਵੀ ਬਹੁਤ ਸੋਹਣਾ ਹੈ, ਜਿਹੜੀ ਉਹ ਚੁੰਨੀ ਰੰਗ ਦੇ ਆ, ਜਿਹੜਾ ਚੁੰਨੀ ਨੀ ਰੰਗ ਦੇ ਆਪ, ਵਧੀਆ। ਉਹ ਤਾਂ ਫਿਲਮ ਦਾ ਇੱਕ ਬੰਦੇ ਦੀ ਜਰਨੀ ਦਾ ਇੱਕ ਸਾਰ ਜਿਹਾ ਆ, ਵੀ ਉਹ ਕਿੱਤਾ ਉਹਦਾ ਪਿਆਰ ਬਣ ਗਿਆ, ਜਿਹੜਾ ਬਚਪਨ ਚ ਕੀਤਾ ਸੀਗਾ ਉਹੀ ਉਹਦਾ ਪਿਆਰ ਦਾ ਹਿੱਸਾ, ਕੋਈ ਇਹੋ ਜਿਹੀ ਗੱਲ ਹੈ, ਸਿੰਬੋਲਿਕ ਜੀ ਗੱਲ ਹੈ। ਨੇ ਬਹੁਤ ਸੋਹਣਾ ਹੈ ਭਾਜੀ, ਸ਼ੁਕਰ ਮਹਾਰਾਜ ਦਾ। ਚਲੋ ਹੁਣ ਆਪਾਂ ਸਾਰੀ ਫਿਲਮ ਨਾ ਰਿਵੀਲ ਕਰੀਏ। ਨਾ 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 ਨਾ, ਸਾਰਾ ਕੁਝ ਹੀ ਬੋਲਣਾ, ਕੋਈ ਸਵਾਲ ਜ਼ਿਆਦਾ ਡਿਟੇਲ ਚ ਡਾਇਲੌਗ ਬੋਲ ਬੋਲ ਕੇ। ਹਾਂ ਹਾਂ, ਸਾਰੀ ਫਿਲਮ ਹੋਰੇ ਦਾ ਦਿਖਾ ਜੀ। ਸੋ ਜਿਨ੍ਹਾਂ ਨੇ ਫਿਲਮ ਦੇਖੀ ਜੋੜੀ, ਥੈਂਕ ਯੂ ਗਾਇਜ਼, ਤੁਹਾਡੇ ਸਾਰਿਆਂ ਦਾ, ਸਾਡੀ ਸਾਰੀ ਟੀਮ ਵੱਲੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਕਰੈਕਟਰ ਇੱਦਾਂ ਦੇ ਵੀ ਆ ਜਿਹੜੇ ਪਰਦੇ ਦੇ ਪਿੱਛੇ ਕੰਮ ਕਰ ਰਹੇ ਸੀ, ਪਰ ਉਹ ਵੀ ਜੋੜੀ ਲਈ ਓਨੇ ਹੀ ਜ਼ਿਆਦਾ ਡੈਡੀਕੇਟਡ ਸੀ ਜਿੰਨੇ ਅਸੀਂ ਸਾਰੇ ਕੰਮ ਕਰ ਰਹੇ ਸੀ। ਉਹਨਾਂ ਦਾ ਵੀ ਸਾਰਿਆਂ ਦਾ ਥੈਂਕ ਯੂ, ਉਹਨਾਂ ਦੇ ਵੱਲੋਂ ਵੀ ਤੁਹਾਡੇ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਫਿਲਮ ਦੇਖ ਲਈ, ਬਹੁਤ ਬਹੁਤ ਧੰਨਵਾਦ। ਪੂਰੇ ਵਰਲਡ 'ਚ ਹੁਣ ਤਾਂ ਲੱਗੀ ਹੋਈ ਹੈ, ਜਿੱਥੇ ਵੀ ਜਿਹੜੇ ਦੇਖ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬੀ ਇਤਿਹਾਸ ਤੇ ਫਿਲਮ ਕਦੋਂ ਬਣਾ ਰਹੇ ਹੋ? ਹਾਂਜੀ ਭਾਈ, ਇਹ ਵੀ ਪੰਜਾਬੀ ਇਤਿਹਾਸ ਹੀ ਹੈ, ਇਹ ਪੰਜਾਬ ਪਹਿਲਾਂ ਹੀ ਹੋਈ ਸੀ ਗੱਲ ਇਹ, ਤੇ ਜਿਨ੍ਹਾਂ ਨੇ ਹਾਲੇ ਨਹੀਂ ਦੇਖੀ ਉਹ ਆਪਣੇ ਪਰਿਵਾਰਾਂ ਨਾਲ ਜਾ ਕੇ ਦੇਖੋ, ਇੰਜੋਏ ਕਰੋ। ਜੋੜੀ ਥੈਂਕ ਯੂ ਸੋ ਮੱਚ ਮੇਰੇ ਵੱਲੋਂ, ਤੇ ਬਾਕੀ ਤੁਸੀਂ ਥੈਂਕ ਯੂ, ਥੈਂਕ ਯੂ ਸੋ ਮੱਚ ਜੀ ਮੇਰੇ ਵੱਲੋਂ ਵੀ, ਭਾਜੀ ਵੱਲੋਂ, ਸਾਰੀ ਟੀਮ ਵੱਲੋਂ। ਆਖਰੀ ਸ਼ਬਦ ਜਿਹੜੇ ਨੇ ਉਹ ਆਖਰੀ ਸ਼ਬਦ ਆਪਦੇ ਨਿਮਰ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੁਸੀਂ ਸਾਰੇ ਜਾਣੇ ਜਾ ਰਹੇ ਹੋ ਫਿਲਮ ਦੇਖਣ, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀ ਜਾਓ ਆਪਣੇ ਪਰਿਵਾਰਾਂ ਦੇ ਨਾਲ ਜਾਓ, ਤੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ। ਵੈਰੀ ਗੁੱਡ, ਥੈਂਕ ਯੂ ਭਾਜੀ, ਥੈਂਕ ਯੂ ਅੰਬਰ ਭਾਜੀ, ਥੈਂਕ ਯੂ ਸੋ ਮਚ। ਮੈਂ ਜ਼ਿੰਦਗੀ ਚ ਸ਼ਾਇਦ ਦੂਜੀ ਵਾਰੀ ਲਾਈਵ ਹੋਇਆ। ਅੱਛਾ ਜੀ, ਹਾਂਜੀ, ਕੋਈ ਨੀ ਭਾਜੀ, ਹੁੰਦੇ ਅਸੀਂ ਅਸੀਂ ਵੀ ਦੋਨੇ ਜਣੇ ਪਹਿਲਾਂ ਲਾਈਵ ਹੋਏ ਸੀ, ਵਧੀਆ ਇੱਕ ਸੌਖਾ ਹੀ ਆ ਕੰਮ, ਵਧੀਆ ਲੱਗਾ ਜੀ, ਬਹੁਤ ਸੋਹਣਾ, ਬਹੁਤ ਵਧੀਆ ਲਾਈਵ ਗੱਲ ਕਰਕੇ ਬਹੁਤ ਅੱਛਾ ਲੱਗਾ। ਕੋਈ ਗਲਤ ਗੱਲ ਬੋਲ ਗਿਆ
ਹੋਈ ਹੈ ਗਾਇਸ ਤਾਂ ਹੁਣ ਤੋਂ ਹੀ ਮਾਫੀ ਮੋਡਲੀ ਮਾਫੀ ਬਾਅਦ ਚ ਬੰਦਾ ਕਹੇ ਮਾਫੀ ਮੰਗੋ ਸੋ ਪਹਿਲੇ ਮਾਫੀ ਸੋ ਮੈਂ ਪਹਿਲੇ ਮੇਰੇ ਵਾਲੇ ਵੀ ਭਾਈ ਜਦੋਂ ਬੰਦਾ ਕਹਿੰਦਾ ਨਾ ਮੰਗੋ ਏ ਨਹੀਂ ਮੰਗਣ ਨੂੰ ਜੀ ਗਾ ਦਾ ਨਾ ਆਏ ਕਦੇ ਮੰਗਣੀ ਉਹ ਤਾਂ ਪਹਿਲੇ ਮੰਗ ਲੈ ਮਾਫੀ ਹਾਂ ਹਨਾ ਜੀ ਮਾਫੀ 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 ਚਾਹੁੰਦੇ ਆ ਜੀ ਕੋਈ ਗਲਤੀ ਹੋਈ ਹੋਵੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਟਾਟਾ ਬਾਏ ਭਾਜੀ ਟਾਟਾ।